Star 44 Production presents Ride with Ray. Ride with Ray. Hosted by Ray Ollock on 96.9 CKYZ. Non-stop music, entertainment, discussions on hot topics, listeners' views, movies reviews. Ride with Ray. Ride with Ray. Ride with Ray. Ride with Ray. 96.9 FM. वधेरे जानकारी लिए कॉल करो 204-404-2444 204-404-2444 प्रोड्यूस्ड बाय हावी लाली। ना तू आया ना गुफ्तगू हुई, टोटे टोटे है आरजू हुई, तेरे नैना दा नीर याद आया, आंदर आंदर लहू लहू हुई, अपने चन दी तलाश सी मैनू, ताइयो रातां दे रूबरू हुई, ना ही धरती च कोई रुख लग्या, ना फिजावां च कुह कुह होई, हौली हौली लबां ते आएगी, हाले नैणा च गल शुरू होई, इश्क तेरे च तल तेरी अमृत, तेरे वर्गी ही हूबहू होई, तेरे वर्गी ही हूबहू होई। रेडियो आवाज़ नूं ऑन कर चुके सारे ही सुहिरद स्रोतियां नूं मेरी प्यार भरी सत श्री अकाल। उम्मीद है जी अज दा दिन तुसीं इंजॉय कर रहे होगे, काम तो आ रहे होगे जां काम ते जा रहे होगे, बहुत सारियां गल्लां बातां तुहाडे नाल टाइम टू टाइम करदे रहिंदे आ। अज आपां एक स्पैसिफिक मुद्दे ते गल करन जा रहे हैं, पर यह मुद्दा कोई नहीं है, सिर्फ आपां ओवरव्यू लवांगे इस गल दा, क्योंकि यह मुद्दा बनाया जाता है, एक्चुअल च रौला कोई नहीं होंदा, रौला पाया जाता है। जिवें आपां गल करिए सिद्धू मूसेवाला दा, करण अपना पहला करण दा रौला सीगा, फिर उस तों बाद सिद्धू दा अपने बिग बर्ड ना पै गया, फिर सनी वाल्टर ना पै गया, उस तो बाद अजक बब्बू मान मंगे ले जाता। सो रौला वह पाँदा नहीं, वह पवादा है ताकि कॉन्ट्रोवर्शी करके चल सके, व्यूज आ सकन। लोगों की यादाश्त बहुत कमजोर आ, लोगों की जी मानसिक जी एक यादाश्त ना, एक याद शक्ति बहुत कमजोर होंगी ऑडियंस की, मासिस की। सो अपने आप को कितना कितने ऑडियंस के रखने वास्ते रौला पवाया जाता है। सो सिमिलरली एक रौला बहुत दहाकों तो चले आ रहा, एक दहाका हो गया मैं सुनने, इंटरनेशनल स्टूडेंट ते परमानेंट रेजिडेंट का रौला, चाहे इंटरनेशनल स्टूडेंट 3 साल बाद परमानेंट रेजिडेंट भी बन जाए, पर गल आप मुक्कर नहीं देनी, फिर आप नवे स्टूडेंट आ जाते हैं, नवा रौला शुरू रहा है। सो पीढ़ी दर पीढ़ी ये रौला चल रहा है, तो इस रौले बारे गलबात करा अज। मेरे अकॉर्डिंग कोई मुद्दा नहीं है, मैं इस बारे कोई चर्चा नहीं करन लग्या, मैं बस एक आम इंटरनेशनल स्टूडेंट दे नाल गलबात करन लग्या। मैं कोई बहुतियां संस्थावां नाल गल्लां नहीं करदा इस बारे, क्योंकि एक रौला है नहीं, ये सिर्फ क्रिएट किया गया है। सो मैं उस रौले गोले वाल नहीं जाऊँगा, एक एक्चुअल च इंटरनेशनल विद्यार्थी जो अजकल भी पढ़ रहे उहदे नाल गलबात करूँगा, तो उहदे नाल जिहड़ी तुहाडी रूबरू कराऊँगा कि लाइफ एक इंटरनेशनल स्टूडेंट जदों इंडिया नू अपने माँ बाप भैन भाई रिश्तेदारा चाचियां ताया चाचियां ताइया नू छड्ड के आउंदा, तो किस तरह अपनी जिंदगी दे दिन कटदा, तो किवें किवें ओह अपनी लाइफ नू जीउंदा, उस बारे गलबात अज रेडियो आवाज़ दे उपर रे औलख दे नाल हाजिर होणगे दिलप्रीत सिंह जी। सो बाकी गलबात दिलप्रीत नाल करां कि उस तों पहलां एक गाणा सुणदे आ, गाणा है कुड़ियां वास्ते, कि मेरे शिफ्टां लाउंदी दे मां हाथ थक जाते हैं या थक जाते हैं हाथ मां, यह गाना सुन रहे हैं। गाना सुनने तो बाद वापस तुहाडे नाल गलबात करांगे। हो सकता है कि तुहानू हुण याद आवे गाना पिछे जो बड़ा हिट होया सी, आबां दे देसों कुड़ियां तुरी आईयां देश दूर मां। सो यह गाना भी मैं इस प्रोग्राम च प्ले करूँगा, बहुत सारे वो गाने जिहड़े एक्चुअल च रियलिटी पेश करते हैं स्टूडेंट्स की, वो गाने अज इस शो चलणगे, नाल नाल गलबात इंटरनेशनल स्टूडेंट जिहड़ा एक मुद्दा बनाया गया उस नाल रिलेटेड बंदे इंसान दिलप्रीत सिंह दे नाल, एक एक्चुअल स्टूडेंट दे नाल करांगे, ते जानना जावांगे ते जानांगे कि किवें किवें दे हालात जिहड़े आ ओए फेस इत्थे कर रहे ने, करदे सी ते करनगे। प्यार दे सास ते दिल दीआं खुशियां दी आवाज़, रेडियो आवाज़ 96.9 FM। मेरी शिफ्टां लाउंदी दे हथ थक जांदे ने मां, तैनू फोन मिलाउंदी नू अथरू जांदे ने आ। मेरी शिफ्टां लाउंदी दे हथ थक जांदे ने मां, तैनू फोन मिलाउंदी नू अथरू जांदे ने आ। हां वतनों दूर होई हां जद दी अमीए मैं, तैनू देखण नू तरसां हां तद दी अमीए मैं।
ਸੋ ਰੇਡੀਓ ਆਵਾਜ਼ ਉੱਪਰ ਅੱਜ ਗੱਲਬਾਤ ਕਰ ਰਹੇ ਹਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਬਾਰੇ ਵਿੱਚ, ਉਹਨਾਂ ਦੀ ਲਾਈਫ ਨੂੰ ਜਾਣਨ ਲੱਗੇ ਹਾਂ। ਮੈਂ ਕੋਈ ਕੰਟਰੋਵਰਸੀ ਲੈ ਕੇ ਨਹੀਂ ਆਇਆ, ਅਤੇ ਆਪਾਂ ਲਾਈਫ ਬਾਰੇ ਗੱਲ ਕਰ ਰਹੇ ਹਾਂ। ਦਿਲਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਰੇਡੀਓ ਆਵਾਜ਼ ਦੇ ਉੱਪਰ। ਧੰਨਵਾਦ ਔਲਖ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ, ਜਿਹੜੇ ਵੀ ਰੇਡੀਓ 'ਤੇ ਆਇਆ ਸੁਣ ਰਹੇ ਆ ਤੁਹਾਨੂੰ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਹਿਣਾ ਚਾਹੁੰਦਾ। ਦਿਲਪ੍ਰੀਤ ਜੀ, ਜਰਨੀ ਸ਼ੁਰੂ ਕਿੱਥੋਂ ਹੋਈ, ਕਿੱਥੋਂ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਕਿੱਥੋਂ ਤੁਰੇ ਅਤੇ ਕਿੱਥੇ ਪਹੁੰਚੇ? ਪੰਜਾਬ ਤੋਂ ਹੀ, ਮੇਰਾ ਪਿੰਡ ਮਕਸੂਦੜਾ ਹੈ, ਅਤੇ ਇਹ ਪੈਂਦਾ ਹੀ ਖੰਨਾ ਏਰੀਆ, ਲੁਧਿਆਣਾ ਜ਼ਿਲ੍ਹਾ ਮੇਰਾ, ਤਹਿਸੀਲ ਪਹਿਲ ਤੋਂ ਪੈਂਦਾ ਹੀ। ਅਤੇ ਮੈਂ ਆਇਆ ਇੱਥੇ ਦਸੰਬਰ 2017 ਦੇ ਵਿੱਚ। ਮੈਂ ਪਹਿਲਾਂ ਤਾਂ ਮੈਂ ਸਰੀ ਦੇ ਵਿੱਚ ਆਇਆ ਸੀਗਾ ਜੀ, ਸਰੀ ਦੇ ਵਿੱਚ ਕੋਲੰਬੀਆ ਕਾਲਜ ਸੀਗਾ, ਉੱਥੇ ਮੈਂ ਪੜ੍ਹਾਈ ਸਟਾਰਟ ਕੀਤੀ। ਪਰ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਜਾਂ ਮੇਰੇ ਹੋਰ ਮੇਰੇ ਫਰੈਂਡਾਂ ਨੇ ਗਾਈਡ ਕੀਤਾ ਵੀ ਵਿਨੀਪੈਗ ਤੇਰੇ ਲਈ ਬੈਸਟ ਪਲੇਸ ਆ ਐਜ ਏ ਸਟੂਡੈਂਟ, ਤਾਂ ਤੂੰ ਉੱਥੇ ਮੂਵ ਹੋ। ਤਾਂ ਮੈਂ 8 ਮਹੀਨੇ ਉੱਥੇ ਰਿਹਾ, ਅਤੇ ਉਹ ਤੋਂ ਬਾਅਦ ਵਿਨੀਪੈਗ ਦੇ ਵਿੱਚ ਮੂਵ ਹੋ ਗਿਆ। ਸੋ ਐਂਟਰੀ ਸਰੀ ਹੁੰਦੀ ਆ, ਉੱਥੋਂ ਚੜ੍ਹ ਕੇ ਜਹਾਜ਼ ਜਿਹੜਾ ਉਤਰਿਆ ਉਹ ਸਰੀ ਉਤਰਿਆ, ਉਸ ਤੋਂ ਬਾਅਦ ਫਿਰ ਕਿਸੇ ਨੇ ਕਿਹਾ ਕਿ ਵਿਨੀਪੈਗ ਚਲੇ ਜਾਓ, ਵਿਨੀਪੈਗ ਵਧੀਆ ਹੈ। ਵਿਨੀਪੈਗ ਬਾਰੇ ਮਤਲਬ ਜਦੋਂ ਤੁਸੀਂ, ਤੁਹਾਨੂੰ ਕਿਹਾ ਗਿਆ ਅਤੇ ਕੀ ਤਰਕ ਦਿੱਤੇ ਗਏ? ਮੈਂ ਸੁਣਿਆ ਕਿ ਵਿਨੀਪੈਗ ਨੂੰ ਜਦੋਂ ਇਸ ਪ੍ਰੋਵਿੰਸ ਤੋਂ ਬਾਹਰ ਲੋਕ ਕਹਿੰਦੇ, ਤੋਂ ਬੜਾ ਕਹਿੰਦੇ ਨੇ ਕਿ ਨਹੀਂ ਨਹੀਂ ਉਹ ਰਹਿਣ ਲਾਇਕ ਨਹੀਂ ਹੈਗਾ, ਛੋਟਾ ਸ਼ਹਿਰ ਆ, ਕ੍ਰਾਈਮ ਬੜਾ ਹੈ ਉੱਥੇ, ਲੋਕ ਨਹੀਂ ਚੰਗੇ, ਠੰਡ ਬੜੀ ਪੈਂਦੀ ਆ ਉੱਥੇ, ਠੰਡ ਨਾਲ ਲੋਕ ਮਰ ਜਾਂਦੇ। ਸੋ ਇਹੋ ਜਿਹੀਆਂ ਰਿਊਮਰ ਸੁਣਨ ਨੂੰ ਮਿਲਦੀਆਂ, ਤੁਹਾਨੂੰ ਕੀ ਸੁਣਨ ਨੂੰ ਮਿਲਿਆ ਜਦੋਂ ਵਿਨੀਪੈਗ ਐਂਟਰੀ ਕਰ ਲਈ? ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਹ ਸਿਰਫ ਕਨੇਡਾ ਦੇ ਵਿੱਚ ਨਹੀਂ, ਇਸ ਇੰਡੀਆ ਦੇ ਵਿੱਚ ਵੀ ਮਾਇੰਡ ਸੈੱਟ ਆ, ਆਪਣੇ ਸਟੀਰੀਓ ਟਾਈਪ ਜਿਹਨੂੰ ਕਹਿ ਦਿੰਦੇ ਆ, ਸਟੀਰੀਓ ਟਾਈਪ ਆ, ਇੱਕ ਤਰ੍ਹਾਂ ਦਾ ਮਾਇੰਡ ਸੈੱਟ ਬੈਠਿਆ ਹੋਇਆ। ਅਤੇ ਕਨੇਡਾ ਦੇ ਵਿੱਚ ਜੇ ਆਪਾਂ ਕਹਿ ਦਈਏ, ਕਹਿੰਦੇ ਮੈਂ ਸਟੂਡੈਂਟਸ ਦੇ ਨਾਲ ਗੱਲ ਕਰਦਾ ਸੀਗਾ, ਮੇਰੇ ਆਪਣੇ ਫਰੈਂਡ ਸੀਗੇ ਉਹਨਾਂ ਤੋਂ ਪੁੱਛਦਾ ਸੀਗਾ ਵੀ ਕਿਵੇਂ ਆ ਵਿਨੀਪੈਗ ਕਿਵੇਂ ਆ, ਤਾਂ ਕਹਿ ਦਿੰਦੇ ਸੀ ਨਾ ਨਾ ਯਾਰ ਵਿਨੀਪੈਗ ਦੇ ਵਿੱਚ ਕੀ ਰੱਖਿਆ, ਠੰਡ ਆ, ਕਨੇਡਾ ਅਸਲੀ ਕਨੇਡਾ ਟੋਰਾਂਟੋ ਆ ਜਾਂ ਸਰੀ ਆ। ਅਤੇ ਜਦੋਂ ਮੈਂ ਇੰਡੀਆ ਦੇ ਵਿੱਚ ਕਿਸੇ ਤੋਂ ਪੁੱਛਦਾ ਵਿਨੀਪੈਗ ਵਿਨੀਪੈਗ ਕੀ ਆ, ਮੈਂ ਤਾਂ ਕਦੇ ਸੁਣਿਆ ਵੀ ਨਹੀਂ। ਉੱਥੋਂ ਦੇ ਮੈਂ ਕਹਿਣਾ ਜੀ 20-30% ਦੇ ਨੂੰ ਹੀ ਪਤਾ ਹੋਊਗਾ ਵੀ ਵਿਨੀਪੈਗ ਇੱਕ ਸਿਟੀ ਆ ਜਿੱਥੇ ਲੋਕ ਸਟੂਡੈਂਟ ਪੜ੍ਹਨ ਜਾ ਰਹੇ ਆ ਅਤੇ ਕਨੇਡਾ ਦੇ ਵਿੱਚ ਹੈ। ਤੇ ਬਾਕੀ ਤਾਂ ਇੱਥੇ ਆ ਜੋ ਤਾਂ ਜੀ ਮਤਲਬ ਬੁਰਾ ਹੀ ਹਾਲ ਕਹਿੰਦੇ ਆ ਜੀ ਲੋਕ, ਮਤਲਬ ਪਰਸੈਪਸ਼ਨ ਜਿਹੜੀ ਆ ਬੜੀ ਬੁਰੀ ਤੁਹਾਨੂੰ ਦਿਖਾਈ ਗਈ ਜਦੋਂ ਉਥੋਂ ਚੱਲਦੇ। ਬਿਲਕੁਲ ਬਿਲਕੁਲ ਬਿਲਕੁਲ। ਸੋ ਪਹਿਲੀ ਚੀਜ਼ ਹੁੰਦੀ ਜਦੋਂ ਆਪਾਂ ਐਜ਼ ਆ ਇੰਟਰਨੈਸ਼ਨਲ ਸਟੂਡੈਂਟ ਲੈਂਡ ਕਰਦੇ ਹਾਂ, ਤਾਂ ਇੱਕ ਜਿਹੜਾ ਫਸਟ ਕੰਟੈਕਟ ਮਿਲਦਾ ਹੈ ਜਾਂ ਫਸਟ ਲੋਕ ਮਿਲਦੇ ਆ 2-4-5, ਚਾਹੇ ਉਹ ਅਕਸਰ ਉਹ ਟੈਂਪਰਰੀ ਹੁੰਦੇ ਆ ਕਿਉਂਕਿ ਹਾਲੇ ਬੰਦਾ ਆਇਆ ਹੁੰਦਾ, ਹਾਲੇ ਉਹਨੇ ਪਛਾਣਨਾ ਸਮਝਣਾ ਹੈ ਕਿ ਕਿਹੜਾ ਲੋਕ ਚੰਗੇ ਆ ਕਿਹੜੇ ਮਾੜੇ ਆ ਜਾਂ ਮੈਂ ਕਿੱਥੇ ਰਹਿਣਾ ਮੈਂ ਕਿੱਦਾਂ ਕਰਨਾ। ਸੋ ਲੈਂਡ ਕਰਦੇ ਜਿਹੜੇ ਪਹਿਲੇ ਲੋਕ ਮਿਲਦੇ ਆ ਨਾ, ਉਹਨਾਂ ਦਾ ਜ਼ਿੰਦਗੀ ਦੇ ਉੱਤੇ ਬੜਾ ਇੱਕ ਇੰਪੈਕਟ ਹੁੰਦਾ ਹੈ। ਤੁਹਾਨੂੰ ਜਿਹੜੇ ਪਹਿਲੇ ਲੋਕ ਆ ਕੇ ਮਿਲੇ ਉਹ ਕਿਹੋ ਜਿਹੇ ਮਿਲੇ ਅਤੇ ਕੀ ਇੰਪੈਕਟ ਰਿਹਾ ਤੁਹਾਡੀ ਲਾਈਫ 'ਤੇ ਉਹਦਾ? ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇੱਥੇ ਜਦੋਂ ਮੈਂ ਆਇਆ, ਮੈਨੂੰ ਮੇਰੇ ਭੂਆ ਜੀ ਅਤੇ ਫੁੱਫੜ ਜੀ ਨੇ, ਉਹ ਮੇਰੇ ਭੂਆ ਜੀ ਪਿੰਡ ਤੋਂ, ਮੇਰੇ ਜਿਵੇਂ ਆਪਾਂ ਕਹਿ ਲਈਏ ਵੀ ਰਵੇ ਦੇ ਵਿੱਚ ਜਾਂ ਆਪਣੇ ਗੁਆਂਢੀ ਉਸ ਤਰ੍ਹਾਂ ਸੀਗੇ ਸਾਡੇ, ਅਤੇ ਉਹਨਾਂ ਨੇ ਮੈਨੂੰ ਪਿੱਕ ਕੀਤਾ। ਅਤੇ ਜਿਹੜੇ ਪਹਿਲਾਂ ਆਪਾਂ ਨੂੰ ਚੱਕਦੇ ਆ, ਆਉਂਦੀ ਸਾਰ ਚੱਕਦੇ ਆ, ਉਹਨਾਂ ਦਾ ਬੰਦਾ ਮੇਰੇ ਹਿਸਾਬ ਨਾਲ ਅਹਿਸਾਨ ਉਹਨਾਂ ਦਾ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਆਪਾਂ ਨੂੰ ਸਾਂਭਿਆ। ਅਤੇ ਮੈਂ ਕਹਿੰਦਾ ਜੀ ਮੇਰੇ ਉਹ ਸਖੇ ਭੂਆ ਫੁੱਫੜ ਜੀ ਨਹੀਂ ਹੈਗੇ, ਪਰ ਉਹਨਾਂ ਨੇ ਸਖਿਆਂ ਤੋਂ ਵੱਧ ਕੀਤਾ। ਅਤੇ ਜਦੋਂ ਮੈਂ ਆਇਆ, ਮੈਂ ਹੋਰ ਕਿਸੇ ਨਾਲ ਵੀ ਗੱਲ ਕਰਦਾ, ਯਾਰ ਤੂੰ ਰਿਸ਼ਤੇਦਾਰਾਂ ਕੋਲ ਰਹਿੰਦਾ, ਤੂੰ ਕਿਉਂ ਰਹਿੰਦਾ, ਕਾਹਤੇ ਰਹਿੰਦਾ, ਰਿਸ਼ਤੇਦਾਰ ਤੇਰੇ ਨਾਲ ਐਂ ਕਰ ਦੇਣਗੇ, ਵਾਹ ਕਰ ਦੇਣਗੇ। ਪਰ ਮੈਂ ਕਹਿੰਦਾ ਜੀ ਜਿੰਨਾ ਮੇਰਾ ਉਹਨਾਂ ਨੇ ਕੀਤਾ, ਮੈਂ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ। ਉਹਨਾਂ ਦੇ ਬਿਨਾਂ, ਮੈਂ ਉਹਨਾਂ ਦੀ ਗਾਈਡੈਂਸ ਤੋਂ ਬਿਨਾਂ ਮੈਂ ਅੱਜ ਇੱਥੇ ਨਾ ਹੁੰਦਾ, ਅਤੇ ਮੇਰੇ ਨਾਲ ਉਹ ਹਜੇ ਵੀ ਸਪੋਰਟ ਕਰਦੇ ਆ, ਅਤੇ ਉਹਨਾਂ ਦਾ ਅਹਿਸਾਨ ਕਦੇ ਨਹੀਂ ਭੁੱਲਣਾ। ਤੁਹਾਡੇ ਭੂਆ ਜੀ ਜਿਹੜੇ ਸਰੀ ਤੁਹਾਨੂੰ ਮਿਲੇ? ਹਾਂਜੀ ਹਾਂਜੀ। ਉਹਨਾਂ ਨੇ ਤੁਹਾਨੂੰ ਦੱਸਿਆ ਕਿ ਵਿਨੀਪੈਗ ਦੇ ਵਿੱਚ ਮਤਲਬ ਆਪਸ਼ਨਸ ਬੈਟਰ ਨੇ ਜਾਂ ਕਿੱਦਾਂ? ਉਹਨਾਂ ਨੂੰ ਤਾਂ ਜੀ ਮਤਲਬ ਇੰਨਾ ਸਟੂਡੈਂਟ ਲਾਈਫ ਦੇ ਬਾਰੇ ਪਤਾ ਨਹੀਂ ਹੈ, ਪਰ ਮੈਨੂੰ ਹੋਰ ਇੱਥੇ ਮੇਰੇ ਸਿਸਟਰ ਨੇ, ਤਾਈ ਦੀ ਲੜਕੀ, ਉਹਨਾਂ ਨੇ ਮੈਨੂੰ ਕਿਹਾ। ਤਾਂ ਮੇਰੇ ਹੋਰ ਕਿਸੇ ਫਰੈਂਡ ਨੇ ਵੀ ਮੈਨੂੰ ਦੱਸਿਆ ਵੀ ਭਾਈ ਵਿਨੀਪੈਗ ਆ ਜਾ, ਚੱਲ ਤੂੰ ਆ ਗਿਆ ਸਰੀ ਕੋਈ ਨਹੀਂ, ਪਰ ਤੇਰਾ ਬੈਟਰ ਫਿਊਚਰ ਐਜ ਏ ਸਟੂਡੈਂਟ, ਤੇਰਾ ਬੈਟਰ ਫਿਊਚਰ ਵਿਨੀਪੈਗ ਦੇ ਵਿੱਚ ਹੀ ਹੋਊਗਾ। ਪਰ ਜਿਵੇਂ ਹੋਰ ਕੋਈ ਗੱਲ ਹੋ ਜਾਂਦੀ, ਜਿਵੇਂ ਫੁੱਫੜ ਜੀ ਤੋਂ ਪੁੱਛਣਾ ਵੀ ਫੁੱਫੜ ਜੀ ਆਹ ਗੱਲ ਆ ਜੋਬ ਦੇ ਬਾਰੇ ਆ, ਤਾਂ ਉਹਨਾਂ ਨੇ ਮੈਨੂੰ ਬਹੁਤ ਸਹੀ ਗਾਈਡ ਕੀਤਾ। ਅਤੇ ਮੈਂ ਕਹਿੰਦਾ ਜੀ ਗਾਈਡੈਂਸ ਬਹੁਤ ਜ਼ਰੂਰੀ ਹੈ ਇੱਥੇ ਸਟੂਡੈਂਟ। ਸੋ ਮਤਲਬ ਫਸਟ ਏਡ ਤੁਹਾਡਾ ਕੰਟੈਕਟ ਆ, ਬਹੁਤ ਲੋਕਾਂ ਦਾ ਮਾੜਾ ਵੀ ਹੁੰਦਾ, ਤੁਹਾਡਾ ਬਹੁਤ ਵਧੀਆ ਰਿਹਾ ਕਿ ਤੁਹਾਨੂੰ ਲੋਕ ਮਿਲੇ ਅਤੇ ਉਹਨਾਂ ਨੇ ਤੁਹਾਨੂੰ ਇੱਕ ਸਹੀ ਗਾਈਡੈਂਸ ਦਿੱਤੀ। ਤੁਹਾਡੇ ਉਹ ਚਾਹੇ ਰੈਲੇਟਿਵ ਨਹੀਂ ਸੀ, ਬਟ ਉਹਨਾਂ ਨੇ ਰੈਲੇਟਿਵ ਤੋਂ ਵੱਧ ਕੀਤਾ। ਸੋ ਮਤਲਬ ਇਹ ਹੈ ਕਿ ਫਸਟ ਕੰਟੈਕਟ ਦੀ ਪ੍ਰੋਬਲਮ ਆਉਂਦੀ ਜਦੋਂ ਇਨਸਾਨ ਲੈਂਡ ਕਰਦਾ ਨਾ, ਜਿਹੜੇ ਪਹਿਲੇ ਲੋਕ ਮਿਲਦੇ ਆ ਨਾ, ਉਹਨਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਾਰ ਇਹ ਹੁੰਦਾ ਕਿ ਜਿਹੜਾ ਦਸੂਖ ਹੈ ਉਹ ਟੈਂਪਰਰੀ ਹੁੰਦਾ, ਤੁਸੀਂ 2-4-5-10 ਦਿਨ ਰਹਿੰਦੇ, ਉਹ ਤੋਂ ਬਾਅਦ ਤੁਸੀਂ ਆਪਣੀ ਲਾਈਫ ਨੂੰ ਆਪ ਜਿਉਣ ਲੱਗ ਜਾਂਦੇ ਹੋ। ਸਮੁੰਦਰ ਦੇ ਵਿੱਚ ਲੈਂਡ ਤੁਸੀਂ ਉਹਨਾਂ ਦੇ ਨਾਲ ਕਰਦੇ ਹੋ, ਬਸ ਉਹ ਤੈਰਨਾ ਸਿੱਖ ਕੇ ਆਪ ਤੈਰ ਕੇ ਅੱਗੇ ਲੰਘ ਜਾਂਦੇ ਹੋ।
ਸੋ ਉਹਨਾਂ ਦਾ ਇੰਪੈਕਟ ਬਹੁਤ ਜ਼ਰੂਰੀ ਹੁੰਦਾ। ਸੋ ਫਸਟ ਕੰਟੈਕਟ ਸਟੂਡੈਂਟ ਨੂੰ ਜਿਹੜਾ ਮਿਲਦਾ ਆ ਉਹਦੀ ਲਾਈਫ ਦੇ ਬਹੁਤ ਸਾਰੇ ਐਸੇ ਪਲ ਆ ਜਿਹਨਾਂ ਨੂੰ ਸ਼ੇਪ ਕਰ ਦਿੰਦਾ, ਜਿਵੇਂ ਤੁਹਾਨੂੰ ਸ਼ੇਪ ਕਰਕੇ ਵਿਨੀਪੈਗ ਭੇਜਿਆ ਗਿਆ ਕਿ ਵਿਨੀਪੈਗ ਦੇ ਵਿੱਚ ਤੁਸੀਂ ਇੱਕ ਬੈਟਰ ਲਾਈਫ ਅਤੇ ਜਲਦੀ ਪੀਅਰ ਹੋ ਸਕਦੇ ਹੋ ਅਤੇ ਇੱਕ ਵਧੀਆ ਸ਼ਹਿਰ ਹੈ। ਅਤੇ ਰੈਜੀਡੈਂਟ ਜਿਹੜੇ ਸੀ ਉਹਨਾਂ ਦਾ ਜਿਹੜੇ ਇੱਥੋਂ ਦੇ ਵਿਨੀਪੈਗ ਦੇ ਲੋਕ ਰਹਿਣ ਵਾਲੇ ਆ ਉਹਨਾਂ ਦਾ ਨਜ਼ਰੀਆ ਜਿਹੜਾ ਵਿਨੀਪੈਗ ਬਾਰੇ ਬਹੁਤ ਵੱਖਰਾ ਹੈ। ਜਿਹੜੇ ਇੱਥੋਂ ਨਹੀਂ ਰਹਿੰਦੇ ਜਾਂ ਇੱਥੇ ਕਦੀ ਆਏ ਨਹੀਂ ਹੁੰਦੇ ਉਹਨਾਂ ਦਾ ਨਜ਼ਰੀਆ ਵੱਖਰਾ ਆ। ਸੋ ਗੱਲਬਾਤ ਹੋਰ ਵੀ ਕਰਾਂਗੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੀ ਜ਼ਿੰਦਗੀ ਦੇ ਵਿੱਚ ਸਫ਼ਰ ਦੇ ਵਿੱਚ ਕੀ ਲੋਕ ਮਿਲਦੇ ਨੇ ਅਤੇ ਕਿੱਦਾਂ ਕਿੱਦਾਂ ਉਹ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਨੇ। ਪਹਿਲਾ ਜਿਹੜਾ ਚੀਜ਼ ਹੈ ਉਹ ਆ ਫਸਟ ਕੰਟੈਕਟ। ਫਸਟ ਤੁਹਾਡੇ ਰੈਲੇਟਿਵ ਹੋ ਸਕਦੇ ਆ, ਬ੍ਰਦਰ ਸਿਸਟਰ ਫਰੈਂਡਸ, ਕੋਈ ਤੁਹਾਨੂੰ ਪਿੱਕ ਕਰਨ ਆਉਂਦਾ ਤਾਂ ਉਹ ਤੁਹਾਡਾ ਪਹਿਲਾ ਕੰਟੈਕਟ ਆ। ਕੈਨੇਡਾ ਦੇ ਵਿੱਚ ਉਹਦਾ ਬਹੁਤ ਇੰਪੋਰਟੈਂਟ ਰੋਲ ਹੈ। ਗੱਲਬਾਤ ਦਿਲਪ੍ਰੀਤ ਦੇ ਨਾਲ ਹੋਰ ਵੀ ਕਰਾਂਗੇ, ਉਸ ਤੋਂ ਪਹਿਲਾਂ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਰੇਡੀਓ ਆਵਾਜ਼ ਦੇ ਉੱਪਰ ਇਸ ਚਰਚਾ ਨੂੰ ਹੋਰ ਡਿਟੇਲ 'ਚ ਕਰਾਂਗੇ। ਜੇ ਤੁਹਾਡਾ ਕੋਈ ਸਵਾਲ ਹੈ, ਜੋ ਦਿਮਾਗ 'ਚ ਕੋਈ ਗੱਲ ਆ ਰਹੀ ਹੈ, ਜੋ ਪੁੱਛਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ, ਤਾਂ ਨੰਬਰ ਤੁਹਾਨੂੰ ਪਤਾ ਹੀ ਹੈ 204-404-2444 ਦੇ ਉੱਪਰ ਗੱਲਬਾਤ ਕੀਤੀ ਜਾ ਸਕਦੀ ਹੈ। ਪਿਆਰ ਦੇ ਸਾਜ਼ ਤੇ ਦਿਲ ਦੀਆਂ ਖੁਸ਼ੀਆਂ ਦੀ ਆਵਾਜ਼, ਰੇਡੀਓ ਆਵਾਜ਼ 96.9 FM। ਸੋ ਰੇਡੀਓ ਆਵਾਜ਼ ਦੇ ਉੱਪਰ ਅੱਜ ਗੱਲਬਾਤ ਕਰ ਰਹੇ ਹਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਬਾਰੇ ਵਿੱਚ, ਉਹਨਾਂ ਦੀ ਲਾਈਫ ਨੂੰ ਜਾਣਨ ਲੱਗੇ ਹਾਂ। ਮੈਂ ਕੋਈ ਕੰਟਰੋਵਰਸੀ ਲੈ ਕੇ ਨਹੀਂ ਆਇਆ ਅਤੇ ਆਪਾਂ ਲਾਈਫ ਬਾਰੇ ਗੱਲ ਕਰ ਰਹੇ ਹਾਂ। ਦਿਲਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਰੇਡੀਓ ਆਵਾਜ਼ ਦੇ ਉੱਪਰ। ਧੰਨਵਾਦ ਔਲਖ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ, ਜਿਹੜੇ ਵੀ ਰੇਡੀਓ 'ਤੇ ਆਇਆ ਸੁਣ ਰਹੇ ਆ ਤੁਹਾਨੂੰ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਹਿਣਾ ਚਾਹੁੰਦਾ। ਦਿਲਪ੍ਰੀਤ ਜੀ, ਜਰਨੀ ਸ਼ੁਰੂ ਕਿੱਥੋਂ ਹੋਈ, ਕਿੱਥੋਂ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਕਿੱਥੋਂ ਤੁਰੇ ਅਤੇ ਕਿੱਥੇ ਪਹੁੰਚੇ? ਪੰਜਾਬ ਤੋਂ ਹੀ, ਮੇਰਾ ਪਿੰਡ ਮਕਸੂਦੜਾ ਹੈ ਅਤੇ ਇਹ ਪੈਂਦਾ ਹੀ ਖੰਨਾ ਏਰੀਆ, ਲੁਧਿਆਣਾ ਜ਼ਿਲ੍ਹਾ ਮੇਰਾ, ਤਹਿਸੀਲ ਪਹਿਲ ਤੋਂ ਪੈਂਦਾ ਹੀ। ਅਤੇ ਮੈਂ ਆਇਆ ਇੱਥੇ ਦਸੰਬਰ 2017 ਦੇ ਵਿੱਚ। ਮੈਂ ਪਹਿਲਾਂ ਤਾਂ ਮੈਂ ਸਰੀ ਦੇ ਵਿੱਚ ਆਇਆ ਸੀਗਾ ਜੀ, ਸਰੀ ਦੇ ਵਿੱਚ ਕੋਲੰਬੀਆ ਕਾਲਜ ਸੀਗਾ, ਉੱਥੇ ਮੈਂ ਪੜ੍ਹਾਈ ਸਟਾਰਟ ਕੀਤੀ। ਪਰ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਜਾਂ ਮੇਰੇ ਹੋਰ ਮੇਰੇ ਫਰੈਂਡਾਂ ਨੇ ਗਾਈਡ ਕੀਤਾ ਵੀ ਵਿਨੀਪੈਗ ਤੇਰੇ ਲਈ ਬੈਸਟ ਪਲੇਸ ਆ, ਜੇ ਸਟੂਡੈਂਟ ਤਾਂ ਤੂੰ ਉੱਥੇ ਮੂਵ ਹੋ। ਤਾਂ ਮੈਂ 8 ਮਹੀਨੇ ਉੱਥੇ ਰਿਹਾ ਅਤੇ ਉਹ ਤੋਂ ਬਾਅਦ ਵਿਨੀਪੈਗ ਦੇ ਵਿੱਚ ਮੂਵ ਹੋ ਗਿਆ। ਸੋ ਐਂਟਰੀ ਸਰੀ ਹੁੰਦੀ ਹੈ, ਉੱਥੋਂ ਚੜ੍ਹ ਕੇ ਜਹਾਜ਼ ਜਿਹੜਾ ਉਤਰਿਆ ਉਹ ਸਰੀ ਉਤਰਿਆ, ਉਸ ਤੋਂ ਬਾਅਦ ਫਿਰ ਕਿਸੇ ਨੇ ਕਿਹਾ ਕਿ ਵਿਨੀਪੈਗ ਚਲੇ ਜਾਓ, ਵਿਨੀਪੈਗ ਵਧੀਆ ਹੈ। ਵਿਨੀਪੈਗ ਬਾਰੇ ਮਤਲਬ ਜਦੋਂ ਤੁਸੀਂ, ਤੁਹਾਨੂੰ ਕਿਹਾ ਗਿਆ ਅਤੇ ਕੀ ਤਰਕ ਦਿੱਤੇ ਗਏ? ਮੈਂ ਸੁਣਿਆ ਕਿ ਵਿਨੀਪੈਗ ਨੂੰ ਜਦੋਂ ਇਸ ਪ੍ਰੋਵਿੰਸ ਤੋਂ ਬਾਹਰ ਲੋਕ ਕਹਿੰਦੇ ਤੋਂ ਬੜਾ ਕਹਿੰਦੇ ਨੇ ਕਿ ਨਹੀਂ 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 ਉਹ ਰਹਿਣ ਲਾਇਕ ਨਹੀਂ ਹੈਗਾ, ਛੋਟਾ ਸ਼ਹਿਰ ਆ, ਕ੍ਰਾਈਮ ਬੜਾ ਹੈ ਉੱਥੇ, ਲੋਕ ਨਹੀਂ ਚੰਗੇ, ਠੰਡ ਬੜੀ ਪੈਂਦੀ ਆ ਉੱਥੇ, ਠੰਡ ਨਾਲ ਲੋਕ ਮਰ ਜਾਂਦੇ। ਸੋ ਇਹੋ ਜਿਹੀਆਂ ਰਿਊਮਰ ਸੁਣਨ ਨੂੰ ਮਿਲਦੀਆਂ, ਤੁਹਾਨੂੰ ਕੀ ਸੁਣਨ ਨੂੰ ਮਿਲਿਆ ਵਿਨੀਪੈਗ ਐਂਟਰ ਕਰਨ ਲਈ? ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਹ ਸਿਰਫ ਕੈਨੇਡਾ ਦੇ ਵਿੱਚ ਨਹੀਂ, ਇਸ ਇੰਡੀਆ ਦੇ ਵਿੱਚ ਵੀ ਮਾਇੰਡ ਸੈੱਟ ਆਪਣੇ ਸਟੀਰੀਓਟਾਈਪ, ਜਿਹਨੂੰ ਕਹਿ ਦਿੰਦੇ ਆ ਸਟੀਰੀਓਟਾਈਪ, ਇੱਕ ਤਰ੍ਹਾਂ ਦਾ ਮਾਇੰਡ ਸੈੱਟ ਬੈਠਿਆ ਹੋਇਆ। ਅਤੇ ਇਹ ਕੈਨੇਡਾ ਦੇ ਵਿੱਚ ਜੇ ਆਪਾਂ ਕਹਿ ਦਈਏ, ਕਹਿੰਦੇ ਮੈਂ ਸਟੂਡੈਂਟਸ ਦੇ ਨਾਲ ਗੱਲ ਕਰਦਾ ਸੀਗਾ, ਮੇਰੇ ਆਪਣੇ ਫਰੈਂਡ ਸੀਗੇ ਉਹਨਾਂ ਤੋਂ ਪੁੱਛਦਾ ਸੀਗਾ ਵੀ ਕਿਵੇਂ ਆ ਵਿਨੀਪੈਗ ਕਿਵੇਂ ਆ, ਤਾਂ ਕਹਿ ਦਿੰਦੇ ਸੀ ਨਾ ਨਾ ਯਾਰ ਵਿਨੀਪੈਗ ਦੇ ਵਿੱਚ ਕੀ ਰੱਖਿਆ, ਠੰਡ ਆ, ਕੈਨੇਡਾ ਅਸਲੀ ਕੈਨੇਡਾ ਟੋਰਾਂਟੋ ਆ ਜਾਂ ਸਰੀ ਆ। ਅਤੇ ਜਦੋਂ ਮੈਂ ਇੰਡੀਆ ਦੇ ਵਿੱਚ ਕਿਸੇ ਤੋਂ ਪੁੱਛਦਾ ਵਿਨੀਪੈਗ ਵਿਨੀਪੈਗ ਕੀ ਆ, ਮੈਂ ਤਾਂ ਕਦੇ ਸੁਣਿਆ ਵੀ ਨਹੀਂ, ਉੱਥੋਂ ਦੇ ਮੈਂ ਕਹਿਣਾ ਜੀ 20-30% ਦੇ ਨੂੰ ਹੀ ਪਤਾ ਹੋਊਗਾ ਵੀ ਵਿਨੀਪੈਗ ਇੱਕ ਸਿਟੀ ਆ ਜਿੱਥੇ ਲੋਕ ਸਟੂਡੈਂਟ ਪੜ੍ਹਨ ਜਾ ਰਹੇ ਆ ਅਤੇ ਕੈਨੇਡਾ ਦੇ ਵਿੱਚ ਹੈ। ਅਤੇ ਬਾਕੀ ਤਾਂ ਇੱਥੇ ਆ ਜੋ ਤਾਂ ਜੀ ਮਤਲਬ ਬੁਰਾ ਹੀ ਹਾਲ ਕਹਿੰਦੇ ਆ ਜੀ ਲੋਕ, ਮਤਲਬ ਪਰਸੈਪਸ਼ਨ ਜਿਹੜੀ ਆ ਬੜੀ ਬੁਰੀ ਤੁਹਾਨੂੰ ਦਿਖਾਈ ਗਈ ਜਦੋਂ ਉੱਥੇ ਚੱਲਦੇ ਹੋ। ਬਿਲਕੁਲ ਬਿਲਕੁਲ ਬਿਲਕੁਲ। ਸੋ ਪਹਿਲੀ ਚੀਜ਼ ਹੁੰਦੀ ਜਦੋਂ ਆਪਾਂ ਐਜ਼ ਆ ਇੰਟਰਨੈਸ਼ਨਲ ਸਟੂਡੈਂਟ ਲੈਂਡ ਕਰਦੇ ਹਾਂ, ਤਾਂ ਇੱਕ ਜਿਹੜਾ ਫਸਟ ਕੰਟੈਕਟ ਮਿਲਦਾ ਹੈ ਜਾਂ ਫਸਟ ਲੋਕ ਮਿਲਦੇ ਆ 2-4-5, ਚਾਹੇ ਉਹ ਅਕਸਰ ਉਹ ਟੈਂਪਰਰੀ ਹੁੰਦੇ ਆ ਕਿਉਂਕਿ ਹਾਲੇ ਬੰਦਾ ਆਇਆ ਹੁੰਦਾ, ਹਾਲੇ ਉਹਨੇ ਪਛਾਣਨਾ ਸਮਝਣਾ ਹੈ ਕਿ ਕਿਹੜਾ ਲੋਕ ਚੰਗੇ ਆ ਕਿਹੜੇ ਮਾੜੇ ਆ ਜਾਂ ਮੈਂ ਕਿੱਥੇ ਰਹਿਣਾ ਨੇ ਕਿੱਦਾਂ ਕਰਨਾ। ਸੋ ਲੈਂਡ ਕਰਦਿਆਂ ਜਿਹੜੇ ਪਹਿਲੇ ਲੋਕ ਮਿਲਦੇ ਆ ਨਾ, ਉਹਨਾਂ ਦਾ ਜ਼ਿੰਦਗੀ ਦੇ ਉੱਤੇ ਬੜਾ ਇੱਕ ਇੰਪੈਕਟ ਹੁੰਦਾ ਹੈ। ਤੁਹਾਨੂੰ ਜਿਹੜੇ ਪਹਿਲੇ ਲੋਕ ਆ ਕੇ ਮਿਲੇ ਉਹ ਕਿਹੋ ਜਿਹੇ ਮਿਲੇ ਅਤੇ ਕੀ ਇੰਪੈਕਟ ਰਿਹਾ ਤੁਹਾਡੀ ਲਾਈਫ 'ਤੇ ਉਹਨਾਂ ਦਾ? ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇੱਥੇ ਜਦੋਂ ਮੈਂ ਆਇਆ, ਮੈਨੂੰ ਮੇਰੇ ਭੂਆ ਜੀ ਅਤੇ ਫੁੱਫੜ ਜੀ ਨੇ, ਉਹ ਮੇਰੇ ਭੂਆ ਜੀ ਪਿੰਡ ਤੋਂ ਮੇਰੇ ਜਿਵੇਂ ਆਪਾਂ ਕਹਿ ਲਈਏ ਵੀ ਰਵੇ ਦੇ ਵਿੱਚ ਜਾਂ ਆਪਣੇ ਗੁਆਂਢੀ ਉਸ ਤਰ੍ਹਾਂ ਸੀਗੇ ਸਾਡੇ, ਅਤੇ ਉਹਨਾਂ ਨੇ ਮੈਨੂੰ ਪਿੱਕ ਕੀਤਾ। ਅਤੇ ਜਿਹੜੇ ਪਹਿਲਾਂ ਆਪਾਂ ਨੂੰ ਚੱਕਦੇ ਆ, ਆਉਂਦੀ ਸਾਰ ਚੱਕਦੇ ਆ, ਉਹਨਾਂ ਦਾ ਬੰਦਾ ਮੇਰੇ ਹਿਸਾਬ ਨਾਲ ਅਹਿਸਾਨ ਉਹਨਾਂ ਦਾ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਆਪਾਂ ਨੂੰ ਸਾਂਭਿਆ। ਅਤੇ ਮੈਂ ਕਹਿੰਦਾ ਜੀ ਮੇਰੇ ਉਹ ਸਖੇ ਭੂਆ ਫੁੱਫੜ ਜੀ ਨਹੀਂ ਹੈਗੇ, ਪਰ ਉਹਨਾਂ ਨੇ ਸਖਿਆਂ ਤੋਂ ਵੱਧ ਕੀਤਾ। ਅਤੇ ਜਦੋਂ ਮੈਂ ਆਇਆ, ਮੈਂ ਹੋਰ ਕਿਸੇ ਨਾਲ ਵੀ ਗੱਲ ਕਰਦਾ, ਯਾਰ ਤੂੰ ਰਿਸ਼ਤੇਦਾਰਾਂ ਕੋਲ ਰਹਿੰਦਾ, ਤੂੰ ਕਿਉਂ ਰਹਿੰਦਾ, ਕਾਹਤੇ ਰਹਿੰਦਾ, ਰਿਸ਼ਤੇਦਾਰ ਤੇਰੇ ਨਾਲ ਐਂ ਕਰ ਦੇਣਗੇ, ਵਾਹ ਕਰ ਦੇਣਗੇ। ਪਰ ਮੈਂ ਕਹਿੰਦਾ ਜੀ ਜਿੰਨਾ ਮੇਰਾ ਉਹਨਾਂ ਨੇ ਕੀਤਾ, ਮੈਂ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ।
ਉਹਨਾਂ ਦੇ ਬਿਨਾਂ ਮੈਂ ਉਹਨਾਂ ਦੀ ਗਾਈਡੈਂਸ ਤੋਂ ਬਿਨਾਂ ਮੈਂ ਅੱਜ ਇੱਥੇ ਨਾ ਹੁੰਦਾ ਅਤੇ ਮੇਰੇ ਨਾਲ ਉਹ ਹਜੇ ਵੀ ਸਪੋਰਟ ਕਰਦੇ ਆ ਅਤੇ ਉਹਨਾਂ ਦਾ ਅਹਿਸਾਨ ਕਦੇ ਨਹੀਂ ਭੁੱਲਣਾ। ਤੁਹਾਡੇ ਭੂਆ ਜੀ ਜਿਹੜੇ ਸਰੀ ਤੁਹਾਨੂੰ ਮਿਲੇ, ਹਾਂਜੀ ਹਾਂਜੀ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਵਿਨੀਪੈਗ ਦੇ ਵਿੱਚ ਮਤਲਬ ਆਪਸ਼ਨਸ ਬੈਟਰ ਨੇ ਜਾਂ ਕਿੱਦਾਂ? ਉਹਨਾਂ ਨੂੰ ਤਾਂ ਜੀ ਮਤਲਬ ਇੰਨਾ ਸਟੂਡੈਂਟ ਲਾਈਫ ਦੇ ਬਾਰੇ ਪਤਾ ਨਹੀਂ ਹੈ, ਪਰ ਮੈਨੂੰ ਹੋਰ ਇੱਥੇ ਮੇਰੇ ਸਿਸਟਰ ਨੇ ਤਾਈ ਦੀ ਲੜਕੀ, ਉਹਨਾਂ ਨੇ ਮੈਨੂੰ ਕਿਹਾ, ਤਾਂ ਮੇਰੇ ਹੋਰ ਕਿਸੇ ਫਰੈਂਡ ਨੇ ਵੀ ਮੈਨੂੰ ਦੱਸਿਆ ਵੀ ਭਾਈ ਵਿਨੀਪੈਗ ਆ ਜਾ, ਚੱਲ ਤੂੰ ਆ ਗਿਆ ਸਰੀ ਕੋਈ ਨਹੀਂ, ਪਰ ਤੇਰਾ ਬੈਟਰ ਫਿਊਚਰ ਐਜ ਏ ਸਟੂਡੈਂਟ, ਤੇਰਾ ਬੈਟਰ ਫਿਊਚਰ ਵਿਨੀਪੈਗ ਦੇ ਵਿੱਚ ਹੀ ਹੋਊਗਾ। ਪਰ ਜਿਵੇਂ ਹੋਰ ਕੋਈ ਗੱਲ ਹੋ ਜਾਂਦੀ, ਜਿਵੇਂ ਫੁੱਫੜ ਜੀ ਤੋਂ ਪੁੱਛਣਾ ਵੀ ਫੁੱਫੜ ਜੀ ਆਹ ਗੱਲ ਆ ਜੋਬ ਦੇ ਬਾਰੇ ਆ, ਤਾਂ ਉਹਨਾਂ ਨੇ ਮੈਨੂੰ ਬਹੁਤ ਸਹੀ ਗਾਈਡ ਕੀਤਾ ਅਤੇ ਮੈਂ ਕਹਿੰਦਾ ਜੀ ਗਾਈਡੈਂਸ ਬਹੁਤ ਜ਼ਰੂਰੀ ਹੈ ਇੱਥੇ ਸਟੂਡੈਂਟ। ਸੋ ਮਤਲਬ ਫਸਟ ਏਡ ਤੁਹਾਡਾ ਕੰਟੈਕਟ ਆ, ਬਹੁਤ ਲੋਕਾਂ ਦਾ ਮਾੜਾ ਵੀ ਹੁੰਦਾ, ਤੁਹਾਡਾ ਬਹੁਤ ਵਧੀਆ ਰਿਹਾ ਕਿ ਤੁਹਾਨੂੰ ਲੋਕ ਮਿਲੇ ਅਤੇ ਉਹਨਾਂ ਨੇ ਤੁਹਾਨੂੰ ਇੱਕ ਸਹੀ ਗਾਈਡੈਂਸ ਦਿੱਤੀ, ਤੁਹਾਡੇ ਉਹ ਚਾਹੇ ਰੈਲੇਟਿਵ ਨਹੀਂ ਸੀ ਬਟ ਉਹਨਾਂ ਰੈਲੇਟਿਵ ਤੋਂ ਵੱਧ ਕੀਤਾ। ਸੋ ਮਤਲਬ ਇਹ ਹੈ ਕਿ ਫਸਟ ਕੰਟੈਕਟ ਦੀ ਪ੍ਰੋਬਲਮ ਆਉਂਦੀ ਜਦੋਂ ਇਨਸਾਨ ਲੈਂਡ ਕਰਦਾ ਨਾ, ਜਿਹੜੇ ਪਹਿਲੇ ਲੋਕ ਮਿਲਦੇ ਆ ਨਾ ਉਹਨਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਾਰ ਇਹ ਹੁੰਦਾ ਕਿ ਜਿਹੜਾ ਰਸੂਖ ਹੈ ਉਹ ਟੈਂਪਰਰੀ ਹੁੰਦਾ, ਤੁਸੀਂ 2-4-5-10 ਦਿਨ ਰਹਿੰਦੇ ਹੋ ਤੋਂ ਬਾਅਦ ਤੁਸੀਂ ਆਪਣੀ ਲਾਈਫ ਨੂੰ ਆਪ ਜਿਉਣ ਲੱਗ ਜਾਂਦੇ ਹੋ। ਸਮੁੰਦਰ ਦੇ ਵਿੱਚ ਲੈਂਡ ਤੁਸੀਂ ਉਹਨਾਂ ਦੇ ਨਾਲ ਕਰਦੇ ਹੋ, ਬਸ ਉਹ ਤੈਰਨਾ ਸਿੱਖ ਕੇ ਆਪ ਤੈਰ ਕੇ ਅੱਗੇ ਲੰਘ ਜਾਂਦੇ ਹੋ। ਸੋ ਉਹਨਾਂ ਦਾ ਇੰਪੈਕਟ ਬਹੁਤ ਜ਼ਰੂਰੀ ਹੁੰਦਾ, ਜੋ ਫਸਟ ਕੰਟੈਕਟ ਸਟੂਡੈਂਟ ਨੂੰ ਜਿਹੜਾ ਮਿਲਦਾ ਆ ਉਹਦੀ ਲਾਈਫ ਦੇ ਬਹੁਤ ਸਾਰੇ ਐਸੇ ਪਲ ਆ ਜਿਹਨਾਂ ਨੂੰ ਸ਼ੇਪ ਕਰ ਦਿੰਦਾ, ਜਿਵੇਂ ਤੁਹਾਨੂੰ ਸ਼ੇਪ ਕਰਕੇ ਵਿਨੀਪੈਗ ਭੇਜਿਆ ਗਿਆ ਕਿ ਵਿਨੀਪੈਗ ਦੇ ਵਿੱਚ ਤੁਸੀਂ ਇੱਕ ਬੈਟਰ ਲਾਈਫ ਅਤੇ ਜਲਦੀ ਪੀਅਰ ਹੋ ਸਕਦੇ ਹੋ ਅਤੇ ਇੱਕ ਵਧੀਆ ਸ਼ਹਿਰ ਹੈ। ਅਤੇ ਰੈਜੀਡੈਂਟ ਜਿਹੜੇ ਸੀ ਉਹਨਾਂ ਦਾ ਜਿਹੜੇ ਇੱਥੋਂ ਦੇ ਵਿਨੀਪੈਗ ਦੇ ਲੋਕ ਰਹਿਣ ਵਾਲੇ ਆ ਉਹਨਾਂ ਦਾ ਨਜ਼ਰੀਆ ਜਿਹੜਾ ਵਿਨੀਪੈਗ ਬਾਰੇ ਬਹੁਤ ਵੱਖਰਾ ਹੈ, ਜਿਹੜੇ ਇੱਥੋਂ ਨਹੀਂ ਰਹਿੰਦੇ ਜਾਂ ਇੱਥੇ ਕਦੀ ਆਏ ਨਹੀਂ ਹੁੰਦੇ ਉਹਨਾਂ ਦਾ ਨਜ਼ਰੀਆ ਵੱਖਰਾ ਆ। ਸੋ ਗੱਲਬਾਤ ਹੋਰ ਵੀ ਕਰਾਂਗੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੀ ਜ਼ਿੰਦਗੀ ਦੇ ਵਿੱਚ ਸਫ਼ਰ ਦੇ ਵਿੱਚ ਕੀ ਲੋਕ ਮਿਲਦੇ ਨੇ ਅਤੇ ਕਿੱਦਾਂ ਉਹ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਨੇ। ਪਹਿਲਾ ਜਿਹੜਾ ਚੀਜ਼ ਹੈ ਉਹ ਆ ਫਸਟ ਕੰਟੈਕਟ, ਫਸਟ ਤੁਹਾਡੇ ਰੈਲੇਟਿਵ ਹੋ ਸਕਦੇ ਆ, ਬ੍ਰਦਰ ਸਿਸਟਰ ਫਰੈਂਡਸ, ਕੋਈ ਤੁਹਾਨੂੰ ਪਿੱਕ ਕਰਨ ਆਉਂਦਾ ਤਾਂ ਉਹ ਤੁਹਾਡਾ ਪਹਿਲਾ ਕੰਟੈਕਟ ਆ। ਕੈਨੇਡਾ ਦੇ ਵਿੱਚ ਉਹਦਾ ਬਹੁਤ ਇੰਪੋਰਟੈਂਟ ਰੋਲ ਹੈ। ਗੱਲਬਾਤ ਦਿਲਪ੍ਰੀਤ ਦੇ ਨਾਲ ਹੋਰ ਵੀ ਕਰਾਂਗੇ, ਉਸ ਤੋਂ ਪਹਿਲਾਂ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਰੇਡੀਓ ਆਵਾਜ਼ ਦੇ ਉੱਪਰ ਇਸ ਚਰਚਾ ਨੂੰ ਹੋਰ ਡਿਟੇਲ 'ਚ ਕਰਾਂਗੇ। ਜੇ ਤੁਹਾਡਾ ਕੋਈ ਸਵਾਲ ਹੈ, ਕੋਈ ਦਿਮਾਗ 'ਚ ਕੋਈ ਗੱਲ ਆ ਰਹੀ ਹੈ, ਜੋ ਪੁੱਛਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ, ਤਾਂ ਨੰਬਰ ਤੁਹਾਨੂੰ ਪਤਾ ਹੀ ਹੈ, 204-404-2444 ਦੇ ਉੱਪਰ ਗੱਲਬਾਤ ਕੀਤੀ ਜਾ ਸਕਦੀ ਹੈ। ਪਿਆਰ ਦੇ ਸਾਜ਼ ਤੇ ਦਿਲ ਦੀਆਂ ਖੁਸ਼ੀਆਂ ਦੀ ਆਵਾਜ਼, ਰੇਡੀਓ ਆਵਾਜ਼ 96.9 FM। ਰੇਡੀਓ ਆਵਾਜ਼ ਦੇ ਉੱਪਰ ਅੱਜ ਗੱਲਬਾਤ ਕਰ ਰਹੇ ਹਾਂ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਬਾਰੇ, ਕਿ ਜ਼ਿੰਦਗੀ ਦੇ ਸਫ਼ਰ ਨੂੰ ਕਿਵੇਂ ਤੈਅ ਕਰਦੇ ਨੇ। ਸੋ ਦਿਲਪ੍ਰੀਤ ਨਾਲ ਗੱਲਬਾਤ ਚੱਲ ਰਹੀ ਸੀ, ਇਹਨਾਂ ਨੂੰ ਜਿਹੜਾ ਰਿਸੀਵ ਕਰਨ ਵਾਸਤੇ ਇਹਨਾਂ ਦੇ ਰਿਲੇਟਿਵ ਦੂਰੋਂ ਨੇੜਿਓਂ ਆ ਗਏ ਸੀ। ਦਿਲਪ੍ਰੀਤ, ਹੋਰ ਵੀ ਮੁੰਡੇ ਤੁਹਾਨੂੰ ਮਿਲੇ ਹੋਣਗੇ, ਨਾਲ ਰਹਿੰਦੇ ਹੋਣਗੇ, ਕੰਟੈਕਟਸ ਆਏ ਹੋਣਗੇ, ਕਦੀ ਇਹ ਵੀ ਹੋਇਆ ਕਿਸੇ ਮੁੰਡੇ ਨੇ ਗੱਲ ਵੀ ਕਹੀ ਹੈ ਕਿ ਕੋਈ ਲੈਣ ਹੀ ਨਹੀਂ ਆਇਆ? ਬਿਲਕੁਲ ਜੀ ਬਿਲਕੁਲ, ਜਿਵੇਂ ਅਸੀਂ ਇੱਥੇ ਵਿਨੀਪੈਗ ਦੇ ਵਿੱਚ ਰਹਿ ਰਹੇ ਹਾਂ ਅਤੇ ਸਾਡੇ ਅਸੀਂ ਵੀ ਇੱਥੇ ਬਠਿੰਡੇ ਤੋਂ ਬਾਈ ਜੀ ਨੇ ਸੰਦੀਪ ਗਰਿਆਲ ਉਹਨਾਂ ਕੋਲ ਆਏ ਸੀ, ਉਹਨਾਂ ਨੇ ਸਾਨੂੰ ਸਾਂਭਿਆ ਇੱਥੇ ਅਤੇ ਉਹਨਾਂ ਦੀ ਕੰਪਨੀ ਜਾਂ ਉਹ ਕਿਸੇ ਵੀ ਕੋਈ ਵੀ ਆਉਂਦਾ ਉਹਨਾਂ ਨੂੰ ਸਾਂਭਦਿਆ ਅਤੇ ਇੱਥੇ ਸਾਡੇ ਨਾਲ ਇੰਸੀਡੈਂਟ ਐਵੇਂ ਹੋਇਆ ਵੀ ਰਾਤ ਨੂੰ 12-1 ਵਜੇ ਵੀ ਸਾਨੂੰ ਇੰਡੀਆ ਤੋਂ ਫੋਨ ਆਉਂਦਾ, ਵੀਰੇ ਯਾਰ ਇਹਨਾਂ ਦੇ ਰਿਸ਼ਤੇਦਾਰ ਨੇ ਲੈਣ ਆਉਣਾ ਸੀ, ਇਹਦੇ ਫਰੈਂਡ ਨੇ ਲੈਣ ਆਉਣਾ ਸੀ, ਕੋਈ ਆਇਆ ਹੀ ਨਹੀਂ, ਕਿਸੇ ਨੇ ਸ਼ੋਅ ਆਪੇ ਨਹੀਂ ਕੀਤਾ ਵੀ ਭਾਈ ਮੈਂ ਇਹ ਬੰਦੇ ਨੂੰ ਚੱਕ ਕੇ ਲੈ ਜਾਂ। ਅਤੇ ਉੱਥੇ ਸਾਨੂੰ ਕਈ ਵਾਰ ਨਾ ਰਾਤ ਨੂੰ ਜਿਵੇਂ ਕਈ ਘਰ ਨਹੀਂ ਹੁੰਦੇ, ਕਿਸੇ ਦਾ ਕੋਈ ਸੌਂ ਗਿਆ ਹੁੰਦਾ, ਕਿਸੇ ਦੀ ਸ਼ਿਫਟ ਸੁਬਹਾ ਜਲਦੀ ਹੁੰਦੀ ਆ, ਤਾਂ ਉਹਨਾਂ ਨੂੰ ਸਾਨੂੰ ਇੰਨਾ ਵੀ ਕਹਿਣਾ ਪਿਆ ਵੀਰੇ ਵੀ ਤੂੰ ਟੈਕਸੀ ਲੈ ਕੇ ਆ ਜਾ, ਤੇਰੀ ਟੈਕਸੀ ਦਾ ਵੀ ਅਸੀਂ ਪੇ ਕਰ ਦਾਂਗੇ, ਤੈਨੂੰ ਸਾਂਭਾਂਗੇ, ਤੂੰ ਟੈਨਸ਼ਨ ਨਾ ਲੈ। ਪਰ ਤੁਸੀਂ ਇਹ ਦੇਖੋ ਜੀ, ਜਿਹੜਾ ਸਟੂਡੈਂਟ ਆਇਆ ਜਿਹਨੂੰ ਕੁਛ ਵੀ ਪਤਾ ਨਹੀਂ, ਉਹਨਾਂ ਨੂੰ ਕੋਈ ਚੱਕਦਾ ਵੀ ਨਹੀਂ, ਅਤੇ ਉਹਦੇ ਦਿਲ 'ਤੇ ਕੀ ਬੀਤਦੀ ਹੋਊਗੀ? ਸੋ ਦੋ ਤਰ੍ਹਾਂ ਦਾ ਕੰਟੈਕਟ, ਪਹਿਲਾਂ ਵੀ ਗੱਲ ਕੀਤੀ ਸੀ ਕਿ ਫਸਟ ਕੰਟੈਕਟ ਆ ਉਹ ਚੰਗਾ ਵੀ ਆ ਅਤੇ ਮਾੜਾ ਵੀ, ਮਾੜਾ ਵੀ। ਸੋ ਜ਼ਿਆਦਾ ਮਾੜਾ ਹੁੰਦਾ ਪਿਆ ਇਸ ਟਾਈਮ 'ਤੇ। ਤੋ ਆਪਾਂ ਅੱਗੇ ਚੱਲਦੇ ਹਾਂ ਜੀ, ਹੁਣ ਦੂਜੀ ਗੱਲ ਆ ਗਈ ਕਿ ਤੁਸੀਂ ਕਾਲਜ ਜੁਆਇਨ ਕਰਦੇ ਹੋ, ਕਾਲਜ ਜਾਂਦੇ ਹੋ। ਇੰਡੀਆ ਦੇ ਵਿੱਚ ਕਾਲਜ ਦਾ ਜਿਹੜਾ ਮਾਹੌਲ ਆ ਬਹੁਤ ਵੱਖਰਾ ਹੈ, ਬਹੁਤ ਜ਼ਿਆਦਾ ਡਿਫਰੈਂਟ ਹੈ। ਅਤੇ ਇੱਥੇ ਜਾ ਕੇ ਕਾਲਜ ਦਾ ਪਹਿਲੇ ਦਿਨ ਦਾ ਮਾਹੌਲ ਕੀ ਹੈ, ਕਿ ਜੇ ਤੁਸੀਂ ਯਾਦ ਕਰੋ ਜਦੋਂ ਤੁਸੀਂ ਫਸਟ ਡੇ ਕਾਲਜ ਗਏ ਹੋ ਤਾਂ ਕੀ ਵੇਖਣ ਨੂੰ ਮਿਲਿਆ, ਕੀ ਮਾਹੌਲ ਸੀ? ਬਿਲਕੁਲ ਜੀ, ਇੰਡੀਆ 'ਚ ਤਾਂ ਮੈਂ ਪੜ੍ਹਿਆ ਨਹੀਂ, ਉੱਥੇ ਦਾ ਮੈਨੂੰ ਮਾਹੌਲ ਪਤਾ ਵੀ ਨਹੀਂ, ਉੱਥੇ ਮੈਂ ਪਲੱਸ ਟੂ ਕਰਕੇ ਆ ਗਿਆ ਸੀਗਾ। ਅਤੇ ਜੇ ਇੱਥੇ ਦੀ ਗੱਲ ਕਰਾਂ, ਮੈਂ ਪਹਿਲਾਂ ਬੰਦਾ ਨਰਵਸ ਹੁੰਦਾ, ਮੈਂ ਬਹੁਤ ਹੀ ਜ਼ਿਆਦਾ ਨਰਵਸ ਸੀਗਾ, ਅਤੇ ਮੈਨੂੰ ਐਂ ਸੀਗਾ ਵੀ ਯਾਰ ਕਿਤੇ ਮੈਂ ਹੀ ਨਾ ਇਕੱਲਾ ਰਹਿ ਜਾਂ, ਕੋਈ ਕਮਿਊਨਿਟੀ ਦਾ ਆਪਣੀ ਦਾ ਬੰਦਾ ਹੀ ਨਾ ਹੋਵੇ। ਪਰ ਉੱਥੇ ਜ਼ਿਆਦਾਤਰ ਪੰਜਾਬੀ ਸੀਗੇ ਅਤੇ ਇੰਨੇ ਕੁ ਵੈਲਕਮਿੰਗ ਲੋਕ ਨੇ ਜੀ ਇੱਥੇ ਦੇ, ਇੰਨਾ ਕੁ ਵਧੀਆ ਵੈਲਕਮ ਕੀਤਾ, ਸਾਨੂੰ ਖਾਣ ਪੀਣ ਦਾ ਦਿੱਤਾ, ਸਾਨੂੰ ਆਪਣੀ ਲੈਂਗੁਏਜ ਪੰਜਾਬੀ ਦੇ ਵਿੱਚ ਆਪਾਂ ਕੰਫਰਟ ਹੁੰਦੇ ਹਾਂ, ਅਤੇ ਆਪਾਂ ਨੂੰ ਪੰਜਾਬੀ ਲੈਂਗੁਏਜ ਦੇ ਵਿੱਚ ਵੀ ਬੰਦੇ ਮਿਲਦੇ ਆ, ਗੋਰੇ ਵੀ ਮਿਲਦੇ ਆ, ਇੰਨਾ ਕੁ ਜ਼ਿਆਦਾ ਵਧੀਆ ਵੈਲਕਮ ਕੀਤਾ ਕਿ ਉਹ ਬੰਦਾ ਹਮੇਸ਼ਾ ਲਈ ਯਾਦ ਰੱਖਦਾ ਵੀ ਯਾਰ ਮੇਰਾ ਵੈਲਕਮ ਕੀਤਾ ਸੀਗਾ, ਮੈਂ ਕਾਲਜ ਦੇ ਵਿੱਚ ਆਇਆ, ਕਿੰਨਾ ਵਧੀਆ। ਫਸਟ ਓਰੀਐਂਟੇਸ਼ਨ ਡੇ ਜਿਹੜਾ ਸੀਗਾ,
ਓਰੀਨੇਸ਼ਨ ਡੇ ਸੀਗਾ ਉਹ ਬਹੁਤ ਵਧੀਆ ਲੰਘਿਆ ਬਿਲਕੁਲ ਤੇ ਨਵੇਂ ਲੋਕ ਮਿਲਦੇ ਆ ਨਵੇਂ ਲੋਕਾਂ ਨਾਲ ਵਾਕਫੀ ਹੁੰਦੀ ਉਸ ਦਿਨ ਹਾਂਜੀ ਹਾਂ ਤੇ ਕਿੰਨੇ ਕੁ ਲੋਕ ਉਹਦੇ ਤੁਹਾਨੂੰ ਮਿਲੇ ਜਿਹੜੇ ਅੱਜ ਵੀ ਤੁਹਾਡੇ ਨਾਲ ਨੇ ਮੈਨੂੰ ਜੀ ਉਸ ਟਾਈਮ ਹੈਗੇ ਤਾਂ ਬਹੁਤ ਜ਼ਿਆਦਾ ਸਟੂਡੈਂਟ ਸੀ 300-400 ਸਟੂਡੈਂਟ ਉਸ ਟਾਈਮ ਮੇਰੇ ਹਿਸਾਬ ਨਾਲ ਹੋਊਗਾ ਅਤੇ ਮੈਂ ਉੱਥੇ ਘੱਟੋ ਘੱਟ 30-40 ਜਣੇ ਮੁੰਡੇ ਜਾਂ ਕੁੜੀਆਂ ਨੂੰ ਮਿਲਿਆ ਅਤੇ ਅੱਜ ਵੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆ ਡਿਸੀਜਨ ਲੈਂਦੇ ਹਾਂ ਵੀ ਭਾਈ ਆਹ ਕਰੀਏ ਨਾ ਕਰੀਏ ਤੁਹਾਡਾ ਕਾਲਜ ਕਿਹੜਾ ਸੀਗਾ ਪਹਿਲਾਂ ਤਾਂ ਆਪਾਂ ਮੇਰਾ ਕਾਲਜ ਸੀਗਾ ਜੀ MITT ਵਿਨੀਪੈਗ ਦੇ ਵਿੱਚ ਇਹ ਹੈਗਾ ਜੀ ਪੈਂਬੀ ਨਾਲ ਜਿਹੜਾ ਕੈਂਪਸ ਸੀਗਾ ਸੋ ਕਾਲਜ ਦਾ ਡੇ ਵੀ ਲੰਘ ਗਿਆ ਹਾਂਜੀ ਅਤੇ ਹੁਣ ਦੂਜੀ ਟੈਨਸ਼ਨ ਹੁੰਦੀ ਹੈ ਕਿ ਆਪਾਂ ਕੰਮ ਕਰਨਾ ਬਿਲਕੁਲ ਸੋ ਕੰਮ ਕਿੱਦਾਂ ਮਿਲਿਆ ਮਿਲਿਆ ਕਿ ਨਹੀਂ ਮਿਲਿਆ ਕੰਮ ਮਿਲਿਆ ਜੀ ਪਰ ਮੈਨੂੰ ਥੋੜ੍ਹਾ ਜਿਹਾ ਲੇਟ ਮਿਲਿਆ ਜਿਵੇਂ ਕਹਿ ਦਈਏ ਮੈਂ ਸਰੀ ਤੋਂ ਕਰਕੇ ਆਇਆ ਤਾਂ ਮੇਰਾ ਇੱਥੇ ਇੱਥੇ ਸਰੀ ਅਤੇ ਵਿਨੀਪੈਗ ਦੇ ਵਿੱਚ ਫਰਕ ਕੀ ਆ ਸਰੀ ਦੇ ਵਿੱਚ ਫੈਕਟਰੀ ਜਾਂ ਹੋਰ ਕੋਈ ਜ਼ਿਆਦਾ ਇੰਡਸਟਰੀ ਹੈਗੀਆਂ ਨੇ ਪਰ ਵਿਨੀਪੈਗ ਦੇ ਵਿੱਚ ਜ਼ਿਆਦਾ ਹੋਸਪਿਟੈਲਿਟੀ ਇੰਡਸਟਰੀ ਦੇ ਰਿਲੇਟਡ ਕੰਮ ਹੀ ਮਿਲਦਾ ਆ ਅਤੇ ਇੱਥੇ ਇਹ ਚੱਕਰ ਆ ਜੀ ਰੈਫਰੈਂਸ ਜ਼ਿਆਦਾ ਚਾਹੀਦੇ ਆ ਜਾਂ ਹੋਰ ਕੋਈ ਵੀ ਆਪਣਾ ਥੋੜ੍ਹਾ ਮੋਟਾ ਐਕਸਪੀਰੀਅੰਸ ਹੋਣਾ ਚਾਹੀਦਾ ਅਤੇ ਆਇਆ ਮੈਂ 4-5 ਮਹੀਨੇ ਵਿਹਲਾ ਰਿਹਾ ਜੀ ਉਹ ਤੋਂ ਬਾਅਦ ਮੇਰਾ ਪ੍ਰੈਕਟੀਕਮ ਲੱਗਿਆ ਕੈਨੇਡੀਅਨ ਹੋਟਲ ਦੇ ਵਿੱਚ ਪੋਲੋ ਪਾਰਕ ਅਤੇ ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਹਾਇਰ ਕੀਤਾ ਅਤੇ ਇਸ ਟਾਈਮ ਵੀ ਮੈਂ ਉੱਥੇ ਫੁੱਲ ਟਾਈਮ ਐਜ਼ ਏ ਫੁੱਲ ਟਾਈਮ ਕੰਮ ਕਰ ਰਿਹਾ ਅਤੇ ਉਸ ਤੋਂ ਬਾਅਦ ਮੈਨੂੰ ਹੋਰ ਕਿਤੇ ਜੋਬ ਲੱਭਣ ਦੀ ਜ਼ਰੂਰਤ ਨਹੀਂ ਪਈ ਮਤਲਬ ਜੇ ਮੈਂ ਕੈਨੇਡਾ ਇੰਨਾ ਉਹਨਾਂ 'ਤੇ ਮੈਨੂੰ ਡਿਸਕਾਊਂਟ ਮਿਲੂਗਾ ਨਾ ਬਿਲਕੁਲ ਜੀ ਬਿਲਕੁਲ ਜਦੋਂ ਅਕਸਰ ਮੈਂ ਟੈਵਰਾਂ 'ਤੇ ਹੁੰਦਾ ਉੱਥੇ ਅੱਛਾ ਡਿਸਕਾਊਂਟ ਵੀ ਮਿਲ ਸਕਦਾ ਮੈਨੂੰ ਦੱਸ ਦਿਓ ਆਪਾਂ ਕੋਈ ਨਹੀਂ ਕਰ ਲਾਂਗੇ ਸੋ ਗੱਲਬਾਤ ਇਹ ਹੈ ਕਿ ਤੁਹਾਨੂੰ ਕੰਮ ਇੱਥੇ ਮਿਲਦਾ ਹੈ ਤੁਹਾਡਾ ਇਹ ਕਹਿਣ ਤੋਂ ਭਾਵ ਹੈ ਕਿ ਰੈਫਰੈਂਸ ਚਾਹੀਦੀ ਹੈ ਕਿਤੇ ਨਾ ਕਿਤੇ ਲੋੜ ਪੈਂਦੀ ਹੈ ਜੇ ਤੁਹਾਨੂੰ ਕੋਈ ਇੰਟਰਨੈਸ਼ਨਲ ਸਟੂਡੈਂਟ ਆਉਂਦਾ ਹੈ ਅਤੇ ਉਹਨੂੰ ਆਉਂਦਿਆਂ ਕੰਮ ਨਹੀਂ ਮਿਲਦਾ ਉਹਨੂੰ ਕੋਈ ਨਾ ਕੋਈ ਐਕਸਪੀਰੀਅੰਸ ਜਾਂ ਵੋਲੰਟੀਅਰ ਕਰਕੇ ਜਾਂ ਉਹਨੂੰ ਜੋਬ ਵਿੱਚ ਥੋੜ੍ਹਾ ਜਿਹਾ ਐਕਸਪੀਰੀਅੰਸ ਦੀ ਲੋੜ ਪੈਂਦੀ ਹੈ ਤਾਂ ਕੋਈ ਜਾਣਕਾਰ ਹੋਵੇ ਤਾਂ ਉਹਦੇ ਨਾਲ ਉਹਨੂੰ ਸੌਖਾ ਹੋ ਜਾਂਦਾ ਹੈ ਇੰਟਰਨੈਸ਼ਨਲ ਸਟੂਡੈਂਟ ਬਾਰੇ ਗੱਲਬਾਤ ਤਾਂ ਆਪਾਂ ਹੋਰ ਵੀ ਕਰਾਂਗੇ ਪਰ ਇਸ ਟਾਈਮ ਮੇਰਾ ਦਿਲ ਕਰ ਰਿਹਾ ਕਿ ਗਾਣਾ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ ਹੋ ਜੇ ਸੋ ਇਹ ਗਾਣਾ ਸੁਣਦੇ ਹਾਂ ਗਾਣੇ ਤੋਂ ਬਾਅਦ ਵਾਪਸ ਦਿਲਪ੍ਰੀਤ ਦੇ ਨਾਲ ਹੋਰ ਗੱਲਬਾਤ ਕਰਾਂਗੇ ਆ ਜਰਨੀ ਆਫ ਦ ਇੰਟਰਨੈਸ਼ਨਲ ਸਟੂਡੈਂਟ ਏਅਰਪੋਰਟ ਤੋਂ ਲੈ ਕੇ ਹੁਣ ਤੱਕ ਜਰਨੀ ਕੀ ਹੈ ਕਿ ਆਪਾਂ ਕਾਲਜ ਤੋਂ ਕੰਮ ਤੱਕ ਪਹੁੰਚ ਚੁੱਕੇ ਹਾਂ ਅੱਗੇ ਕੀ ਹੁੰਦਾ ਕਿਹੜੀ ਕਿਹੜੀ ਕੌੜੀਆਂ ਮਿੱਠੀਆਂ ਯਾਦਾਂ ਇਸ ਲਾਈਨ ਦੇ ਵਿੱਚ ਜਦੋਂ ਆਪਾਂ ਇਸ ਪਾਥਵੇ ਦੇ ਜ਼ਰੀਏ ਜਦੋਂ ਆਪਾਂ ਕੈਨੇਡਾ 'ਚ ਲੈਂਡ ਕਰਦੇ ਹਾਂ ਕਿਹੜੀਆਂ ਕਿਹੜੀਆਂ ਬਣਦੀਆਂ ਨੇ ਉਸ ਬਾਰੇ ਗੱਲਬਾਤ ਕਰ ਰਹੇ ਹਾਂ ਕੋਈ ਵੀ ਸਵਾਲ ਤੁਹਾਡਾ ਤਾਂ ਨੰਬਰ ਤੁਹਾਨੂੰ ਪਤਾ ਹੀ ਹੈ ਤੁਹਾਡੇ ਫੋਨ 'ਚ ਸੇਵ ਵੀ ਹੋਊਗਾ ਸ਼ਾਇਦ 204-404-2444 ਦੇ ਉੱਪਰ ਰੇ ਔਲਖ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਤੁਸੀਂ ਸੁਣ ਰਹੇ ਹੋ ਰੰਗ ਰੋਸ਼ਨੀ ਤੇ ਮੁਹੱਬਤ ਦੇ ਪੈਗਾਮ ਬਣਦਾ ਰੇਡੀਓ ਰੇਡੀਓ ਆਵਾਜ਼ 96.9 FM ਰੇਡੀਓ ਆਵਾਜ਼ ਦੇ ਉੱਪਰ ਇੰਟਰਨੈਸ਼ਨਲ ਸਟੂਡੈਂਟ ਲਾਈਫ ਦੇ ਉੱਪਰ ਗੱਲਬਾਤ ਅੱਜ ਚੱਲ ਰਹੀ ਹੈ ਬੜੀ ਸਲੋ ਤੇ ਥਰਮੇ ਦੇ ਨਾਲ ਬਹਿ ਕੇ ਅੱਜ ਆਪਾਂ ਵਿਚਾਰ ਵਟਾਂਦਰਾ ਕਰ ਰਹੇ ਹਾਂ ਕਿ ਕਿੰਨੀ ਕੁ ਔਕੜਾਂ ਦਾ ਸਾਹਮਣਾ ਜਾਂ ਕਿੰਨੀਆਂ ਕੁ ਜਿਹੜੀਆਂ ਓਪਰਚੁਨਿਟੀਜ਼ ਇੰਟਰਨੈਸ਼ਨਲ ਸਟੂਡੈਂਟ ਨੂੰ ਮਿਲਦੀਆਂ ਨੇ ਦਿਲਪ੍ਰੀਤ ਜੀ ਆਪਾਂ ਗੱਲ ਕੀਤੀ ਕਿ ਤੁਸੀਂ ਲੈਂਡ ਕਰ ਗਏ ਉਸ ਤੋਂ ਬਾਅਦ ਤੁਸੀਂ ਕਾਲਜ ਚਲੇ ਗਏ ਅਤੇ ਕੰਮ ਵੀ ਮਿਲ ਗਿਆ ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਉਹਨਾਂ ਨੂੰ ਕੰਮ ਨਹੀਂ ਮਿਲਿਆ ਅਤੇ ਕਦੀ ਇਹ ਵੀ ਹੋਇਆ ਕਿ ਤੁਸੀਂ ਕਿਤੇ ਕੰਮ ਕੀਤਾ 2 ਮਹੀਨੇ ਲਾ ਲਏ ਅਤੇ ਤੁਹਾਨੂੰ ਤਨਖਾਹ ਨਹੀਂ ਮਿਲੀ ਕਿਉਂਕਿ ਇਹ ਬਹੁਤ ਲੋਕਾਂ ਦੀ ਕੰਪਲੇਂਟ ਹੁੰਦੀ ਹੈ ਤੁਹਾਡੇ ਨਾਲ ਜਿਹੜੇ ਲੋਕ ਇਸ ਟਾਈਮ ਕੰਮ ਕਰ ਰਹੇ ਆ ਪੜ੍ਹ ਰਹੇ ਆ ਕਦੀ ਇਹ ਜਿਹੀ ਕੋਈ ਕਹਾਣੀ ਸੁਣਨ ਨੂੰ ਮਿਲੀ ਹਾਂ ਤੁਸੀਂ ਨਾਂ ਨਹੀਂ ਲੈਣਾ ਕਿਤੇ ਨਾ ਲਓ ਬਟ ਇੱਦਾਂ ਕਦੀ ਸੁਣਿਆ ਵੀ ਕਿਸੇ ਰੈਸਟੋਰੈਂਟ 'ਚ ਕੰਮ ਕੀਤਾ ਕਿਸੇ ਹੋਟਲ 'ਚ ਕੰਮ ਕੀਤਾ ਕਿਸੇ ਕੰਪਨੀ 'ਚ ਕੰਮ ਕੀਤਾ ਅਤੇ ਬਾਅਦ 'ਚੋਂ ਸੈਲਰੀ ਨਹੀਂ ਮਿਲੀ ਬਿਲਕੁਲ ਜੀ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਲੱਕੀ ਸਮਝਦਾ ਕਿਉਂਕਿ ਜਦੋਂ ਮੈਂ ਏਅਰਪੋਰਟ ਤੋਂ ਆਇਆ ਮੈਨੂੰ ਉਦੋਂ ਤੋਂ ਲੈ ਕੇ ਇੱਥੇ ਹੁਣ ਤੱਕ ਮੇਰੀ ਜਰਨੀ ਬਹੁਤ ਹੀ ਵਧੀਆ ਰਹੀ ਅਤੇ ਮੈਨੂੰ ਬਹੁਤ ਵਧੀਆ ਲੋਕ ਟੱਕਰੇ ਨੇ ਅਤੇ ਮੇਰੇ ਨਾਲ ਇਹੋ ਜਿਹਾ ਬਿਲਕੁਲ ਨਹੀਂ ਹੋਇਆ ਪਰ ਮੈਨੂੰ ਇੰਨਾ ਪਤਾ ਵੀ ਮੇਰੇ ਨਾਲ ਦੇ ਕਾਫੀ ਫਰੈਂਡ ਨੇ ਜਿਨ੍ਹਾਂ ਦੇ ਪੈਸੇ ਦੱਬਲੇ ਜਾਂ ਕਿਸੇ ਨੂੰ $5 'ਤੇ ਰੱਖਿਆ ਹੋਇਆ $10 'ਤੇ ਰੱਖਿਆ ਹੋਇਆ ਜਿਵੇਂ ਕਿ ਮੇਰੀ ਕੰਪਨੀ ਕੈਨੇਡੀਅਨ ਉਹਨਾਂ ਨੇ ਮੈਨੂੰ 15 ਦਿਨਾਂ ਬਾਅਦ ਮੇਰਾ ਚੈੱਕ ਆਟੋਮੈਟਿਕਲੀ ਆ ਜਾਣਾ ਹਾਂਜੀ ਅਤੇ ਪਰ ਜਿਵੇਂ ਕਈਆਂ ਨੇ ਪੰਜਾਬੀਆਂ ਕੋਲ ਕੰਮ ਕੀਤਾ ਪਹਿਲੀ ਗੱਲ ਉਹਨਾਂ ਦੇ ਪੈਸੇ ਦੱਬਲੇ ਕਹਿੰਦੇ ਜੀ 2 ਮਹੀਨੇ ਕੰਮ ਕੀਤਾ ਅਤੇ ਉਹਨੇ ਜੇ ਕੰਮ ਛੱਡਣਾ ਅਸੀਂ ਸਾਨੂੰ ਤਾਂ ਲੱਗਿਆ ਤੂੰ ਤਾਂ ਵੱਧ ਕੰਮ ਕਰਨਾ ਸੀਗਾ ਇਸ ਲਈ ਤਾਂ ਅਸੀਂ ਤੈਨੂੰ ਪੈਸੇ ਨਹੀਂ ਦੇਣੇ ਜਾਂ $5-6 ਅਤੇ ਇੱਥੇ ਵੀ ਕਈ ਰੈਸਟੋਰੈਂਟ ਨੇ ਮੈਂ ਨਾਮ ਤਾਂ ਨਹੀਂ ਲਵਾਂਗਾ ਪਰ ਇੱਥੇ ਹੁਣ ਵੀ ਇਹ ਕੰਮ ਚੱਲਦਾ ਜਿਹਨੂੰ ਸੁਣ ਕੇ ਸਾਨੂੰ ਬਹੁਤ ਦੁੱਖ ਹੁੰਦਾ ਵੀ ਯਾਰ ਆਪਣੀ ਕਮਿਊਨਿਟੀ ਦੇ ਨਾਲ ਆਪਣੇ ਹੀ ਲੋਕ ਕਿਵੇਂ ਕਰ ਰਹੇ ਮਤਲਬ ਇਹ ਹੈ ਕਿ ਜੇ ਤੁਸੀਂ ਆਊਟ ਆਫ ਕਮਿਊਨਿਟੀ ਕੰਮ ਕਰਦੇ ਹੋ ਤੁਹਾਨੂੰ ਸੈਲਰੀ ਜਿਹੜੀ ਹੈ ਅੱਛੀ ਮਿਲ ਰਹੀ ਹੈ ਬਟ ਜੇ ਤੁਸੀਂ ਆਪਣੀ ਕਮਿਊਨਿਟੀ ਦੇ ਕਿਸੇ ਬਿਜ਼ਨਸ 'ਚ ਕੰਮ ਕਰਦੇ ਹੋ ਅਤੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਕਿ ਕੁਛ ਲੋਕ ਜਿਹੜੇ ਆ ਉਹ ਲੋਅ ਵੇਜ ਪੇ ਕਰ ਰਹੇ ਆ ਮਤਲਬ ਮਿਨੀਮਮ ਵੇਜ ਤੋਂ ਵੀ ਲੋਅ ਚੱਲ ਰਿਹਾ
ਤੇ ਉਸ ਤੋਂ ਇਲਾਵਾ ਕਈ ਵਾਰੀ ਤੁਹਾਡੀ ਸੈਲਰੀ ਵੀ ਜਿਹੜੀ ਉਹ ਨਹੀਂ ਮਿਲਦੀ। ਸੋ ਕਿਹੜੀ ਕਿਹੜੀ ਇੰਡਸਟਰੀ ਦੇ ਵਿੱਚ ਇੱਕ ਹੋਸਪਿਟੈਲਿਟੀ ਹੋ ਗਈ, ਹੋਰ ਕਿਹੜੀ ਇੰਡਸਟਰੀ 'ਚ ਤੁਹਾਨੂੰ ਲੱਗਦਾ ਕਿ ਜਿਹੜੇ ਲੋਕ ਤੁਹਾਡੇ ਜਾਂ ਗੱਲਾਂ ਸੁਣੀਆਂ ਕਿ ਕਿਸੇ ਦੀ ਜਿਹੜੀ ਸੈਲਰੀ ਨਹੀਂ ਆਈ ਦੋ ਮਹੀਨੇ ਮਹੀਨਾ ਕੰਮ ਕਰਨ ਤੋਂ ਬਾਅਦ ਦੋ ਮਹੀਨੇ ਕੰਮ ਕਰਨ ਤੋਂ ਬਾਅਦ? ਇੱਥੇ ਤਾਂ ਜੀ ਜ਼ਿਆਦਾਤਰ ਮੈਂ ਹੋਸਪਿਟੈਲਿਟੀ ਰੈਸਟੋਰੈਂਟ ਦਾ ਹੀ ਸੁਣਿਆ, ਅਤੇ ਪਰ ਜੇ ਮੈਂ ਬੈਕ ਜਾਈਏ ਸਰੀ ਦੇ ਵਿੱਚ ਮੈਂ ਸੁਣਦਾ ਰਹਿਣਾ ਕੰਸਟਰਕਸ਼ਨ ਵਾਲੇ ਮਾਰ ਗਏ, ਹੋਰ ਕੋਈ ਕੰਮ ਫੈਕਟਰੀਆਂ ਦੇ ਵਿੱਚ ਵੀ ਮਾਰ ਜਾਂਦੇ, ਜਿਵੇਂ ਕੋਈ ਕਿਸੇ ਕੰਟਰੈਕਟਰ ਦੇ ਥਰੂ ਲੱਗਿਆ ਹੋਇਆ ਫੈਕਟਰੀ ਦੇ ਵਿੱਚ, ਉਹਨਾਂ ਨੂੰ ਉਹਨਾਂ ਦਾ ਕੰਪਨੀ ਨਾਲ ਕੋਈ ਲਿੰਕ ਨਹੀਂ ਹੁੰਦਾ, ਉਹਨਾਂ ਨੇ ਸਿਰਫ ਕੰਟਰੈਕਟਰ ਨੇ ਹੀ ਉਹਨਾਂ ਨੂੰ ਪੈਸੇ ਦੇਣੇ ਹੁੰਦੇ ਆ, ਪਰ ਇਹ ਮੈਂ ਬਹੁਤ ਸੁਣਿਆ ਵੀ ਕਿਸੇ ਦਾ $5,000 ਵੀ ਮਾਰ ਜਾਂਦੇ ਆ, ਅਤੇ ਤੁਹਾਨੂੰ ਪਤਾ ਐਜ ਏ ਸਟੂਡੈਂਟ ਜਿਹਦਾ 5,000 ਮਰ ਜਾਵੇ ਉਹਨੂੰ ਵਿਚਾਰੇ 'ਤੇ ਕੀ ਬੀਤਦੀ ਆ? ਦਿਲਪ੍ਰੀਤ, ਇੱਥੇ ਗੱਲ ਇੱਕ ਹੋਰ ਆਉਂਦੀ ਹੈ ਕਿ ਇੰਡੀਆ ਤੋਂ ਮਾਂ ਪਿਓ ਭੇਜ ਦਿੰਦਾ ਬੱਚੇ ਨੂੰ, ਹਾਂਜੀ, ਕਿ ਇੱਕ ਸਾਲ ਦੀ ਫੀਸ ਦੇਤੀ ਆ, ਬਾਕੀ ਫੀਸ ਬੰਦਾ ਜਿਹੜਾ ਆਪ ਪੇ ਕਰ ਲਊਗਾ, ਕੀ ਇੱਦਾਂ ਹੁੰਦਾ? ਇਹ ਡਿਪੈਂਡ ਕਰਦਾ ਜੀ ਤੁਸੀਂ ਕਿਹੜੀ ਸਿਟੀ ਜਾਂ ਕਿੱਥੇ ਰਹਿ ਰਹੇ ਹੋ। ਮੇਰੀ ਪੈਦੀ ਗੱਲ ਕਰਦੇ ਹਾਂ, ਲੋਕਲ ਹੈ, ਲੋਕਲ ਹਾਂ, ਅਤੇ ਲੋਕਲ ਤਾਂ ਜੇ ਗੱਲ ਕਰੀਏ ਲੋਕਲ ਫੀਸ ਕੱਢਣਾ ਬਹੁਤ ਹੀ ਮੁਸ਼ਕਿਲ ਆਇਆ ਜੇ ਇੰਟਰਨੈਸ਼ਨਲ ਸਟੂਡੈਂਟ। ਸੋ ਇੰਡੀਆ ਦੇ ਵਿੱਚ ਜਦੋਂ ਐਡ ਚੱਲਦੀ ਆ ਨਾ ਕੰਸਲਟੈਂਟ ਕਿਸੇ ਦੀ, ਈਵਨ ਮੇਰੀ ਵੀ ਮੇਸ਼ਨ ਕੰਪਨੀ ਜਿਹੜੀ ਹੈਗੀ ਆ, ਅਤੇ ਉਹਦੇ ਵਿੱਚ ਜਦੋਂ ਐਡ ਕਰਦੇ ਤਾਂ ਉਹ ਇੱਕ ਜਦੋਂ ਮਾਂ ਪਿਓ ਆਉਂਦਾ ਉਹਨਾਂ ਦੇ ਦਿਮਾਗ 'ਚ ਹੁੰਦਾ ਕਿ ਸਾਲ ਦੀ ਫੀਸ ਦੇਣੀ ਹੈ, ਸਾਲ ਦੀ GST ਦੇਣੀ ਹੈ, ਉਹ ਤੋਂ ਬਾਅਦ ਬੱਚੇ ਨੇ ਅਤੇ ਡਾਲਰ ਛਾਪਣ ਲੱਗ ਜਾਣਾ। ਅਤੇ ਜਦੋਂ ਅਸੀਂ ਕਹਿੰਦੇ ਹਾਂ ਕਿ ਨਹੀਂ ਥੋੜ੍ਹਾ ਜਿਹਾ ਔਖਾ ਹੋ ਸਕਦਾ ਤੁਹਾਨੂੰ ਫੀਸ ਭੇਜਣੀ ਪੈ ਸਕਦੀ ਹੈ, ਅਤੇ ਉਹ ਕਹਿੰਦੇ ਨੇ ਇਹ ਚੰਗਾ ਕੰਸਲਟੈਂਟ ਨਹੀਂ ਹੈ, ਇਹ ਅੱਗੇ ਹੈਲਪ ਨਹੀਂ ਕਰੂਗਾ, ਕਿਉਂਕਿ ਅੱਗੇ ਹੈਲਪ ਕੋਈ ਵੀ ਨਹੀਂ ਕਰਦਾ, ਬਟ ਉਹਨਾਂ ਨੂੰ ਇੱਕ ਐਕਸਪੈਕਟੇਸ਼ਨ ਹੁੰਦੀ ਹੈ। ਸੋ ਤੁਹਾਡੇ ਕਹਿਣ ਤੋਂ ਭਾਵ ਕਿ ਮੋਸਟ ਆਫ ਸਟੂਡੈਂਟ ਜਿਹੜੇ ਹੈ ਮੈਨੀਟੋਬਾ ਦੇ ਵਿੱਚ ਉਹ ਆਪਣੀ ਫੀਸ ਜਿਹੜੀ ਉਹ ਨਹੀਂ ਕੱਟ ਸਕਦੇ? ਨਹੀਂ ਕੱਟ ਸਕਦੇ, ਕਿਉਂਕਿ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਆਪਣੇ ਨਾ ਮਾਂ ਪਿਓ ਹੁੰਦੇ ਆ ਭੋਲੇ, ਉਹਨਾਂ ਦਾ ਮਾਇੰਡ ਸੈੱਟ ਹੀ ਅਜਿਹਾ ਬਣਾ ਦਿੱਤਾ ਜਾਂਦਾ ਵੀ ਯਾਰ ਇਹ ਉੱਥੇ ਜਾ ਕੇ ਕੰਮ ਹੀ ਕਰੂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਡੇ ਬੱਚੇ ਨੇ ਪੜ੍ਹਾਈ ਕਰਨੀ ਆ, 5 ਦਿਨ ਪੜ੍ਹਨਾ ਵੀ ਆ, ਉਹਨੇ ਆਪਣਾ ਜੀਵਨ ਕਿਸ ਤਰ੍ਹਾਂ ਜਿਉਣਾ, ਉਹਦੇ ਖਰਚੇ ਵੀ ਨੇ, ਕਿਉਂਕਿ ਇੱਥੇ ਦੇ ਨਾ ਉੱਥੇ ਜਿਹੜੇ ਬੈਠੇ ਨੇ ਏਜੰਟ ਉਹ ਕਹਿੰਦੇ ਨਹੀਂ ਜੀ ਨਹੀਂ ਤੁਹਾਡਾ ਮੁੰਡਾ ਕੱਢ ਲਊ, ਪਰ ਮੈਂ ਵਿਨੀਪੈਗ ਦੀ ਗੱਲ ਕਰਾਂ ਤੁਸੀਂ ਫੀਸ ਕੱਢਣਾ ਤੁਹਾਡੇ ਲਈ ਬਹੁਤ ਮੁਸ਼ਕਿਲ ਆ, ਕਿਉਂਕਿ 20 ਘੰਟੇ ਕੰਮ ਕਰਦੇ ਹੋ, ਤੁਹਾਨੂੰ ਵੀ ਪਤਾ ਖਰਚੇ ਕਿੰਨੇ ਨੇ, ਰੈਂਟ ਦੇਣਾ, ਕੋਈ ਖਾਣਾ ਪੀਣਾ ਜਾਂ ਕੁਛ ਹੋਰ, ਕੋਈ ਕੱਪੜੇ ਵੀ ਲੈਣੇ ਆ ਜਾਂ ਕੁਛ ਵੀ ਕਰਨਾ, ਤਾਂ ਇਹ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ। ਅਤੇ ਮੈਂ ਕਹਿਣਾ ਵੀ ਚਾਹੁੰਦਾ ਜਿਹੜੇ ਵੀ ਸੁਣਦੇ ਆ ਵੀ ਇਹ ਬਿਲਕੁਲ ਐਕਸਪੈਕਟ ਨਾ ਕਰੋ ਵੀ ਤੁਹਾਡਾ ਬੱਚਾ ਫੀਸ ਕੱਢ ਲੇਗਾ। ਦਿਲ ਵੀ ਇੱਥੇ ਆਪਾਂ ਜਦੋਂ ਪ੍ਰੋਗਰਾਮ ਸ਼ੁਰੂ ਕੀਤਾ ਗੱਲ ਕੀਤੀ ਵਿਵਾਦ ਦੀ, ਕੀ ਵਿਵਾਦ ਚੱਲ ਰਿਹਾ, ਗੱਡੀ ਕਿਹੜੀ ਆਪਣੇ ਕੋਲ? ਗੱਡੀ ਵੀਰੇ ਮੇਰੇ ਕੋਲ ਹੈਗੀ ਆ, ਮੈਨੂੰ ਮੈਨੀਟੋਬਾ ਸਰਕਾਰ ਨੇ ਪ੍ਰੋਵਾਈਡ ਕੀਤੀ ਹੋਈ ਆ, ਉਹਨੂੰ ਬੱਸ ਕਹਿੰਦੇ ਆ, ਠੀਕ ਹੈ, ਵਿਨੀਪੈਗ ਟ੍ਰਾਂਜਿਟ, ਅਤੇ ਮੈਂ ਉੱਥੇ $70 ਪੇ ਕਰਦਾ ਜੀ ਮਹੀਨੇ ਦੇ। ਮੇਨਲੀ ਗੱਲ ਜਦੋਂ ਆਉਂਦੀ ਹੈ ਇੰਟਰਨੈਸ਼ਨਲ ਸਟੂਡੈਂਟ ਦੀ ਗੱਲ ਹੁੰਦੀ ਹੈ, ਨਾਲ ਉਹਦੇ ਐਕਸ ਪਾ ਕੇ ਜੋੜ ਦਿੱਤੀ ਜਾਂਦੀ ਹੈ ਚਾਰਜਰ ਅਤੇ ਚੈਲੇਂਜਰ। ਸੋ ਕਿੰਨੇ ਕੁ ਤੇਰੇ ਫਰੈਂਡਸ ਨੇ, ਕਿੰਨੇ ਕੁ ਤੁਹਾਡੇ ਫਰੈਂਡਸ ਨੇ ਜਿਹਨਾਂ ਕੋਲ ਚਾਰਜਰ ਚੈਲੇਂਜਰ ਜਾਂ ਮਸਟੈਂਗ ਨੇ? ਜੇ ਇੱਥੇ ਦੀ ਗੱਲ ਕਰਾਂ ਜੀ ਵਿਨੀਪੈਗ ਦੇ ਵਿੱਚ, ਮੇਰੇ ਫਰੈਂਡ ਕਿਸੇ ਕੋਲ ਵੀ ਚਾਰਜਰ ਨਹੀਂ ਹੈਗੀ, ਨਾ ਕੋਈ ਚੈਲੇਂਜਰ ਆ। ਜੇ ਕਿਸੇ ਕੋਲ ਹੈ ਵੀ ਹੈ ਵੀ ਸਿਵਿਕ ਹੈਗੀ ਆ, 2010 ਮਾਡਲ, 8 ਮਾਡਲ, 5,000 ਦੀਆਂ ਗੱਡੀਆਂ ਨੇ, ਉਹ ਤੋਂ ਵੱਧ ਕੇ ਕਿਸੇ ਕੋਲ ਹੈ ਨਹੀਂ। ਮੇਰਾ ਬਾਈ ਹੈਗਾ ਗਰਿਆਲ ਸਿਟੀ ਜਾਣਾ, ਉਹਦੇ ਕੋਲ ਵੀ ਇਹੋ ਜਿਹੀ ਗੱਡੀ ਨਹੀਂ ਹੈਗੀ ਵੀ ਬਾਈ ਉਹ ਇਹੋ ਜਿਹਾ ਕੁਛ ਕਰ ਲਵੇ, ਚੈਲੇਂਜਰ ਚੱਕ ਲਏ ਜਾਂ। ਸੋ ਮਤਲਬ ਇਹ ਕਹਿਣ ਤੋਂ ਭਾਵ ਆ ਕਿ ਜੇ ਆਪਾਂ ਸਟਿਗਮਟਾਈਜ਼ ਕਰਦੇ ਹਾਂ ਕਿ ਜਿੰਨੇ ਚਾਰਜਰ ਚੈਲੇਂਜਰ ਫਿਰ ਰਹੀ ਹੈ ਇਹ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਆ, ਅਤੇ ਕਿੰਨਾ ਕਿਤੇ ਉਹ ਝੂਠ ਆ, ਕਿੰਨਾ ਕਿਤੇ ਉਹ ਸੱਚ ਨਹੀਂ ਹੈ, ਕਿ ਇੱਥੇ ਫੀਸ ਵੀ ਜਿਹੜਾ ਸਟੂਡੈਂਟ ਆ ਉਹ ਆਪਣੀ ਨਹੀਂ ਕੱਢ ਪਾਉਂਦਾ, ਸੋ ਚਾਰਜਰ ਚੈਲੇਂਜਰ ਲੈਣਾ ਤਾਂ ਬੜੀ ਦੂਰ ਦੀ ਗੱਲ ਹੈ ਜੋ ਉਦੋਂ ਪੜ੍ਹ ਰਿਹਾ। ਬਿਲਕੁਲ ਜੀ। ਹੋਰ ਆਪਾਂ ਗੱਲਬਾਤ ਦਿਲਪ੍ਰੀਤ ਨਾਲ ਕਰਾਂਗੇ, ਕੋਈ ਤੁਹਾਡਾ ਸਵਾਲ ਹੈ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਗੱਲਬਾਤ ਤੁਸੀਂ ਮੇਰੇ ਨਾਲ ਕਰ ਸਕਦੇ ਹੋ 204-400-424 ਦੇ ਉੱਪਰ। ਇੱਕ ਗਾਣਾ ਸੁਣਦੇ ਹਾਂ, ਸੌਂਗ ਸੁਣਦੇ ਹਾਂ, ਉਸ ਤੋਂ ਬਾਅਦ ਆ ਕੇ ਫਿਰ ਗੱਲਬਾਤ ਕਰਾਂਗੇ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਬਾਰੇ। ਰਿਐਲਿਟੀ ਦੱਸ ਰਿਹਾ, ਇਹ ਕੋਈ ਇਹ ਨਹੀਂ ਹੈ ਕਿ ਇੱਕ ਫੇਕ ਸਟੂਡੈਂਟ ਆ। ਤੁਸੀਂ ਫੇਸਬੁੱਕ ਦੇ ਉੱਪਰ ਮੈਂ ਕੋਲ ਮੰਗੂੰਗਾ ਅਤੇ ਤੁਸੀਂ ਇਹਦੀ ਫੇਸਬੁੱਕ 'ਤੇ ਜੁਆਇਨ ਕਰ ਸਕਦੇ ਹੋ। ਇਹ ਕੋਈ ਪਲੈਨਡ ਸ਼ੋ ਨਹੀਂ ਆ, ਜਾਂ ਮੈਂ ਸਿਖਾ ਕੇ ਨਹੀਂ ਲੈ ਕੇ ਆਇਆ, ਮੈਂ ਰਿਐਲਿਟੀ ਦੱਸ ਰਿਹਾ, ਸਿਖਾਇਆ ਨਹੀਂ ਕੁਛ ਤੈਨੂੰ ਮੈਂ, ਨਾ ਨਾ ਵੀਰੇ ਕੁਛ ਨਹੀਂ। ਸੋ ਇਹਨਾਂ ਦੀ ਫੇਸਬੁੱਕ ਤੁਸੀਂ ਚੈੱਕ ਕਰ ਸਕਦੇ ਹੋ। ਰਿਐਲਿਟੀ ਜਿਹੜੀ ਸਟੂਡੈਂਟਸ ਦੀ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਐਕਚੁਅਲ 'ਚ ਉਹ ਵਿਵਾਦ ਦੀ ਗੱਲ ਜਿਹੜੀ ਹੁੰਦੀ ਹੈ ਨਾ ਉਹ ਹੈ ਹੀ ਨਹੀਂ, ਉਹ ਐਗਜਿਸਟ ਨਹੀਂ ਕਰਦਾ, ਉਹ ਸਿਰਫ ਬਣਾਇਆ ਗਿਆ ਆ। ਬੜੇ ਚਿਰ ਦਾ ਬਣਿਆ ਹੋਇਆ, ਉਹ ਇੱਦਾਂ ਹੀ ਚੱਲਦਾ ਆ ਰਿਹਾ ਅਤੇ ਚੱਲਦਾ ਰਹੂਗਾ। ਆਪਾਂ ਉਹ ਮਿਥ ਨੂੰ ਤੋੜ ਰਹੇ ਹਾਂ ਜੋ ਇੰਟਰਨੈਸ਼ਨਲ ਸਟੂਡੈਂਟ ਦੀ ਬਣੀ ਹੋਈ ਆ। ਰੇਡੀਓ ਆਵਾਜ਼ ਦੇ ਉੱਪਰ ਗੱਲਬਾਤ ਫਿਰ ਵੀ ਕਰਾਂਗੇ ਇੱਕ ਗਾਣੇ ਤੋਂ ਬਾਅਦ, ਤੁਹਾਡੇ ਨਾਲ ਦਿਲਪ੍ਰੀਤ ਦੇ ਨਾਲ ਹੋਰ ਗੱਲਬਾਤ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਬਾਰੇ ਕੀਤੀ ਜਾਏਗੀ। ਰੇਡੀਓ ਆਵਾਜ਼ ਦੇ ਉੱਪਰ ਗੱਲਬਾਤ ਅੱਜ ਆਪਾਂ ਬੜੇ ਹੀ ਸੰਵੇਦਨਸ਼ੀਲ ਮੁੱਦੇ ਤੇ ਕਰ ਰਹੇ ਸੀ, ਇੰਟਰਨੈਸ਼ਨਲ ਸਟੂਡੈਂਟ। ਦਿਲਪ੍ਰੀਤ, ਸਭ ਤੋਂ ਪਹਿਲਾਂ ਤੇ ਆਡੀਅੰਸ ਨੂੰ ਆਪਣੀ ਫੇਸਬੁੱਕ ਪ੍ਰੋਫਾਈਲ ਦੱਸੋ ਕਿ ਤੁਸੀਂ ਕਿੱਥੇ, ਕੀ ਨਾਂ ਤੋਂ ਫੇਸਬੁੱਕ ਪ੍ਰੋਫਾਈਲ ਤੁਹਾਡੀ? ਹਾਂਜੀ, ਮੇਰੀ ਫੇਸਬੁੱਕ ਦੇ ਉੱਪਰ ਹੈਗੀ ਪ੍ਰੋਫਾਈਲ ਦਿਲਪ੍ਰੀਤ ਸਿੰਘ ਦੇ ਨਾਂ 'ਤੇ ਆਈ, ਅਤੇ
ਜੇ ਕਿਸੇ ਨੇ ਸਰਚ ਕਰਨਾ ਕਰ ਸਕਦਾ ਹੀ ਬਿਲਕੁਲ ਸੋ MITT ਤੇ ਤੁਸੀਂ ਲਿਖਿਆ ਹੋਗਾ ਨਾ ਤੁਸੀਂ MITT ਹਾਂਜੀ MITT ਲਿਖਿਆ ਹੋਇਆ ਕੈਨੇਡੀਅਨ ਦੇ ਵਿੱਚ ਵਰਕ ਕਰਦਾ ਸੋ ਤੁਸੀਂ ਇਹਨਾਂ ਨੂੰ ਜੁਆਇਨ ਕਰ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਕਿ ਚੈੱਕ ਕਰਨੀ ਅਥੈਂਟਿਸਿਟੀ ਸੋ ਦਿਲਪ੍ਰੀਤ ਇੱਕ ਗੱਲ ਹੋ ਰਿਹਾ ਹੁਣ ਤੁਹਾਡੇ ਸਰਕਲ ਦੇ ਵਿੱਚ ਸਾਰੇ ਸਟੂਡੈਂਟ ਆ ਸੋ ਇੱਕ ਗੱਲ ਅਕਸਰ ਸੁਣਨ ਨੂੰ ਮਿਲਦੀ ਆ ਈਵਨ ਇਨ ਟੋਰੋਂਟੋ ਦੀ ਗੱਲ ਕਰਾਂ ਜਾਂ ਓਨਟੇਰੀਓ ਦੀ ਗੱਲ ਕਰਾਂ ਜਾਂ BC ਦੀ ਗੱਲ ਕਰਾਂ ਈਵਨ ਇੱਥੇ ਵੀ ਫੋਨ ਕਾਲਸ ਕਾਫੀ ਲੋਕਾਂ ਦੇ ਆਉਂਦੇ ਆ ਕਿਉਂਕਿ ਹੁਣ ਲੋਕ ਜੁੜੇ ਹੋਏ ਆਪਾਂ ਸੋਸ਼ਲ ਮੁੱਦਿਆਂ 'ਤੇ ਗੱਲ ਕਰ ਰਹੇ ਹਾਂ ਸੋ ਉਹ ਆਪਣੀ ਆਵਾਜ਼ ਪਹੁੰਚਾਉਂਦੇ ਆ ਇੱਕ ਬੜਾ ਸੰਵੇਦਨਸ਼ੀਲ ਆਸਪੈਕਟ ਆ ਕੁੜੀਆਂ ਦਾ ਕਿ ਕੁੜੀਆਂ ਨਾਲ ਅਕਸਰ ਕੰਮ 'ਤੇ ਛੇੜਛਾੜ ਉਹਨਾਂ ਦੇ ਜਿਹੜੇ ਬਾਸਿਸ ਨਾਲ ਕੀਤੀ ਜਾਂਦੀ ਹੈ ਕਿੰਨੀ ਕੁ ਜਿਹੜੀ ਇਹ ਗੱਲ ਸੱਚ ਹੈ ਅਤੇ ਕਿੰਨੇ ਕੁ ਲੋਕ ਜਾਂ ਕਿੰਨੀਆਂ ਕੁ ਤੁਹਾਡੀਆਂ ਕੁੜੀਆਂ ਫਰੈਂਡ ਨੇ ਜਿਨ੍ਹਾਂ ਨੇ ਤੁਹਾਨੂੰ ਇਹ ਗੱਲ ਆ ਕੇ ਦੱਸੀ ਜਾਂ ਤੁਹਾਨੂੰ ਕਿਸੇ ਫਰੈਂਡ ਤੋਂ ਕਿਸੇ ਦੋਸਤ ਤੋਂ ਪਤਾ ਲੱਗਿਆ ਕਿ ਹਾਂ ਕਿ ਇਹ ਇੰਸੀਡੈਂਟ ਇੱਦਾਂ ਦਾ ਕੁਛ ਵਾਪਰਿਆ ਹਾਂਜੀ ਅਤੇ ਜਿਵੇਂ ਮੈਂ ਕੰਮ ਕਰਦਾ ਜੀ ਮੇਰੇ ਨਾਲ ਕੋਈ ਪੰਜਾਬੀ ਕੁੜੀਆਂ ਵੀ ਨੇ ਜਾਂ ਹੋਰ ਵੀ ਨੇ ਅਤੇ ਮੈਂ ਆਪਣੇ ਵਰਕ ਪਲੇਸ ਦੀ ਗੱਲ ਕਰਾਂ ਮੈਂ ਇਹੋ ਜਿਹਾ ਕਦੇ ਵੀ ਆਪਣੇ ਅੱਖੀਂ ਨਹੀਂ ਦੇਖਿਆ ਪਰ ਮੈਂ ਸੁਣਿਆ ਬਹੁਤ ਆ ਸੁਣਿਆ ਇਸ ਤਰ੍ਹਾਂ ਵੀ ਜਿਵੇਂ ਮੈਨੂੰ ਕੁੜੀ ਵੀ ਯਾਰ ਹੈ ਨਾ ਵੀਰੇ ਡਰਦੀ ਆ ਉਹ ਡਰਦੀ ਆ ਵੀ ਭਾਈ ਜੇ ਮੇਰਾ ਇਹ ਮੈਂ ਕਿਸੇ ਨੂੰ ਦੱਸੂਗੀ ਤਾਂ ਰੌਲਾ ਪੈ ਜਾਣਾ ਅਤੇ ਪਰ ਕਈ ਵਾਰ ਕੁੜੀਆਂ ਹੁੰਦੀਆਂ ਨੇ ਡਰ ਜਾਂਦੀਆਂ ਨੇ ਅਤੇ ਪਰ ਉਹ ਫਿਰ ਵੀ ਕਿਸੇ ਨਾ ਕਿਸੇ ਨੂੰ ਦੱਸਦੀਆਂ ਨੇ ਮੈਨੂੰ ਇੱਕ ਕੁੜੀ ਨੇ ਦੱਸਿਆ ਵੀ ਉਹ ਇੱਕ ਰੈਸਟੋਰੈਂਟ ਦੇ ਵਿੱਚ ਨਵੀਂ ਗਈ ਪਹਿਲਾ ਹੀ ਦਿਨ ਸੀਗੀ ਉਹਨੂੰ ਇਸ ਤਰ੍ਹਾਂ ਲੱਗਿਆ ਵੀ ਇਹ ਜਿਹੜਾ ਮਾਲਕ ਆ ਮੇਰੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰ ਰਿਹਾ ਅਤੇ ਉਹ ਦੂਜੇ ਦਿਨ ਮੁੜ ਕੇ ਕੰਮ 'ਤੇ ਹੀ ਨਹੀਂ ਗਈ ਅਤੇ ਇਸ ਚੀਜ਼ ਤੋਂ ਮੁੜਕਰ ਨਹੀਂ ਹੋਇਆ ਜਾ ਸਕਦਾ ਵੀ ਛੇੜਛਾੜ ਨਹੀਂ ਹੁੰਦੀ ਪਰ ਬਹੁਤ ਜ਼ਿਆਦਾ ਘੱਟ ਇਹ ਮੈਂ ਕਹਿ ਸਕਦਾ ਵਿਨੀਪੈਗ ਦੇ ਵਿੱਚ ਸੋ ਕਿੰਨੇ ਕੁ ਲੋਕ ਤੁਹਾਨੂੰ ਅੱਜ ਤੱਕ ਮਤਲਬ ਮਿਲੇ ਕੋਈ 10-15 ਇਹੋ ਜਿਹੀਆਂ ਗੱਲਾਂ ਤੁਹਾਨੂੰ ਮਿਲੀਆਂ 10-15 ਤਾਂ ਨਹੀਂ ਮਿਲੀਆਂ ਪਰ 5-7 ਜ਼ਰੂਰ ਮਿਲੀਆਂ ਨੇ ਜਿਹੜੀਆਂ ਕਿ ਯਕੀਨ ਵੀ ਕਰ ਸਕਦੇ ਹਾਂ ਵੀ ਯਾਰ ਹੋਇਆ ਹੋਊਗਾ ਬਿਲਕੁਲ ਮੁਨਕਰ ਨਹੀਂ ਕੀਤਾ ਜਾ ਸਕਦਾ ਦੂਜਾ ਸਵਾਲ ਇੱਥੇ ਕੁੜੀਆਂ ਨੂੰ ਰਿਲੇਟਡ ਮੈਂ ਹੋਰ ਪੁੱਛੂੰਗਾ ਅਤੇ ਇਹ ਬਹੁਤ ਮੁੱਦਾ ਪਿੱਛੇ ਇਹਨਾਂ ਨੇ ਚੱਕਿਆ ਸੀ ਲੋਕਾਂ ਨੇ ਸੋ ਕੁੜੀਆਂ ਨੂੰ ਇਹ ਗੱਲ ਕਹੀ ਗਈ ਕਿ ਕੁੜੀਆਂ ਜਿਹੜੇ ਮੁੰਡੇ ਕੋਲ PR ਆ ਜਾਂ ਚੰਗੀ ਗੱਡੀ ਆ ਜਾਂ 4 ਪੈਸੇ ਕਮਾਉਂਦਾ ਆ ਉਹਦੇ ਵੱਲ ਅਟਰੈਕਟ ਜ਼ਿਆਦਾ ਹੁੰਦੀਆਂ ਨੇ ਸਾਫ਼ ਸ਼ਬਦਾਂ 'ਚ ਕਹਿ ਰਹੇ ਹਾਂ ਕਿ ਉਹਨਾਂ ਨਾਲ ਘੁੰਮਣਾ ਫਿਰਨਾ ਪਸੰਦ ਕਰਦੀਆਂ ਨੇ ਅਤੇ ਕੰਮ ਵੱਲ ਧਿਆਨ ਘੱਟਦੀਆਂ ਨੇ ਪੜ੍ਹਦੀਆਂ ਘੱਟ ਨੇ ਅਤੇ ਜਿਹੜੀ ਆ ਆਸ਼ਕੀ ਦਾ ਵਰਡ ਯੂਜ਼ ਕਰਦੇ ਨੇ ਉਹ ਜ਼ਿਆਦਾ ਕਰਦੀਆਂ ਜੇ ਮੁੰਡਾ ਸੈਟਲ ਆ ਜਾਂ ਉਹਦੇ ਕੋਲ ਚੰਗੀ ਕਾਰ ਆ ਕੋਈ ਇਹੋ ਜਿਹੇ ਸਰਕਲ 'ਚ ਕਦੀ ਗੱਲ ਸੁਣਨ ਨੂੰ ਆਈ ਦੇਖੋ ਇਹ ਤਾਂ ਵੀਰੇ ਡਿਪੈਂਡ ਕਰਦਾ ਕੁੜੀ ਦੇ ਨੇਚਰ 'ਤੇ ਜਿਹੜੀ ਮੈਂ ਜ਼ਿਆਦਾਤਰ ਸਟੂਡੈਂਟ ਜ਼ਿਆਦਾਤਰ ਕੁੜੀਆਂ ਬਿਲਕੁਲ ਨਹੀਂ ਕਰਦੀਆਂ ਜਿਹੜੇ ਹੁੰਦੇ ਇਹ ਹੋਣਗੀਆਂ 5-10% ਮੈਂ 10% ਤੋਂ ਵੀ ਘੱਟ ਹੀ ਹੋਣਗੀਆਂ ਹੈਗੀਆਂ ਨੇ ਪਰ ਜੇ ਦੇਖੋ ਕੁੜੀ ਆਈ ਆ ਇੰਡੀਆ ਤੋਂ ਵਿਚਾਰੀ ਇਕੱਲੀ ਆਈ ਆ ਪੜ੍ਹਨ ਆਈ ਆ ਉਹਨੂੰ ਪਤਾ ਵੀ ਮੇਰੇ 'ਤੇ ਕੀ ਰਿਸਪੋਂਸੀਬਿਲਟੀ ਆ ਉਹਨੂੰ ਪਤਾ ਵੀ ਮੈਂ ਮਾਪਿਆਂ ਦਾ ਨਾਂ ਰੋਸ਼ਨ ਕਰਨਾ ਨਾ ਕਿ ਇਹ ਕੰਮਾਂ ਦੇ ਵਿੱਚ ਪੈਣਾ ਅਤੇ ਬਿਲਕੁਲ ਹੁੰਦਾ ਪਰ ਬਹੁਤ ਜ਼ਿਆਦਾ ਘੱਟ ਹੁੰਦਾ ਅਤੇ ਮੈਂ ਇਸ ਚੀਜ਼ ਦੇ ਵਿੱਚ ਅਗਰੀ ਘੱਟ ਹੀ ਕਰੂੰਗਾ ਵੀ ਹਰ ਇੱਕ ਕੁੜੀ ਇੱਦਾਂ ਕਰਦੀ ਹੈ 90% ਕੁੜੀਆਂ ਸਹੀ ਨੇ ਸੋ ਮਤਲਬ ਇਹ ਹੈ ਕਿ ਜੇ ਇੱਕ ਲੜਕੀ ਇਹੋ ਜਿਹੀ ਨੇਚਰ ਨੂੰ ਫੋਲੋ ਕਰਦੀ ਹੈ ਜਾਂ ਇੱਦਾਂ ਅਤੇ ਕੰਮ ਕਰਦੀ ਪਾਈ ਜਾਂਦੀ ਹੈ ਅਤੇ ਸਾਰੀ ਸਟੂਡੈਂਟ ਕਮਿਊਨਿਟੀ ਦੀਆਂ ਕੁੜੀਆਂ ਨੇ ਉਹਨਾਂ ਨੂੰ ਸਟਿਗਮਟਾਈਜ਼ ਕਰ ਦਿੱਤਾ ਗਿਆ ਕਿ ਨਹੀਂ ਕੁੜੀਆਂ ਸਟੂਡੈਂਟ ਆ ਅਤੇ ਇਹਨਾਂ ਦਾ ਕਰੈਕਟਰ 'ਤੇ ਜਿਹੜੀ ਉਂਗਲ ਆ ਇਹ ਉਠਾਈ ਜਾਂਦੀ ਹੈ ਅਕਸਰ ਮੈਂ ਜਦੋਂ ਵੀ ਸੁਣਦਾ ਹਾਂ ਕੁਛ ਔਨਲਾਈਨ ਪੋਸਟਾਂ ਆਉਂਦੀਆਂ ਨੇ ਕੁਛ ਵੀਡੀਓਜ਼ ਆਉਂਦੀਆਂ ਨੇ ਉਦੋਂ ਮਤਲਬ ਇਹ ਪੋਸਟਾਂ ਬਹੁਤ ਸੁਣਨ ਨੂੰ ਮਿਲਦੀਆਂ ਪੜ੍ਹਨ ਨੂੰ ਮਿਲਦੀਆਂ ਸੋ ਇਹ ਹਰ ਇੱਕ ਨੂੰ ਸਟਿਗਮਟਾਈਜ਼ ਕਰ ਦਿੰਦੇ ਨੇ ਕੋਈ ਇਹੋ ਜਿਹੇ ਇੰਸੀਡੈਂਟ ਬਹੁਤ ਘੱਟ ਤੁਸੀਂ ਸੁਣਨ ਨੂੰ ਮਿਲਦੇ ਹੋ ਹਾਂਜੀ ਹਾਂਜੀ ਬਿਲਕੁਲ ਬਹੁਤ ਘੱਟ ਸੁਣਦੇ ਹਾਂ ਜੀ ਅਤੇ ਮੈਂ ਇੱਕ ਇਹ ਕਹਿਣਾ ਚਾਹੁੰਦਾ ਜੀ ਕਿਉਂਕਿ ਜੇ ਮੈਂ ਇੱਥੇ ਦੀ ਸੁਸਾਇਟੀ ਦੀ ਗੱਲ ਕਰਾਂ ਤਾਂ ਇੰਟਰਨੈਸ਼ਨਲ ਸਟੂਡੈਂਟ ਆ ਉਹ ਜਿਹਦੇ ਜਿਵੇਂ ਕਹਿ ਦਈਏ ਵੀ ਬਹੁਤ ਹੀ ਉਹਦਾ ਘੱਟ ਰਸੂਖ ਆ ਇਸ ਸੁਸਾਇਟੀ ਦੇ ਵਿੱਚ ਅਤੇ ਉਹ ਬਹੁਤ ਹੀ ਜ਼ਿਆਦਾ ਵੀਕ ਆ ਅਤੇ ਉਹਨੂੰ ਟਾਰਗੇਟ ਛੇਤੀ ਕਰ ਲਿਆ ਜਾਂਦਾ ਕਿਉਂਕਿ ਇੱਥੇ ਜ਼ਿਆਦਾਤਰ ਸਟੂਡੈਂਟ ਡਰਦੇ ਨੇ ਉਹਨਾਂ ਨੂੰ ਵਿਹਲੀ ਨਹੀਂ ਉਹਨਾਂ ਨੇ ਕੰਮ ਕਰਨਾ ਉਹਨਾਂ ਨੂੰ ਪੜ੍ਹਨਾ ਵੀ ਆ ਉਹਨਾਂ ਦੇ ਜੇ ਕੋਈ ਟਾਰਗੇਟ ਵੀ ਕਰਦਾ ਉਹ ਡਰ ਜਾਂਦੇ ਆ ਵੀ ਅਸੀਂ ਜਵਾਬ ਨਹੀਂ ਦੇਣਾ ਸੋ ਕਿੱਦਾਂ ਕਿਤੇ ਆਪਣੀ ਆਵਾਜ਼ ਨਹੀਂ ਚੁੱਕ ਪਾਉਂਦੇ ਹਾਂਜੀ ਹਾਂਜੀ ਤਾਂ ਕਰਕੇ ਉਹ ਵੱਧ ਟਾਰਗੇਟ ਹੁੰਦੇ ਆ ਅਤੇ ਇਹੀ ਕਾਰਨ ਆ ਵੀ ਜ਼ਿਆਦਾਤਰ ਹਰ ਇੱਕ ਬਲੇਮ ਸਟੂਡੈਂਟ 'ਤੇ ਸਿੱਟ ਦਿੱਤਾ ਜਾਂਦਾ ਠੀਕ ਹੈ ਅਗਲੀ ਗੱਲ ਆਪਾਂ ਕਰਦੇ ਹਾਂ ਜੀ ਸਟੂਡੈਂਟ ਦੇ ਬਾਰੇ ਕਿ ਬੇਸਮੈਂਟ ਦੇ ਵਿੱਚ 8-10 ਮੁੰਡੇ ਰਹਿੰਦੇ ਆ ਸਫਾਈ ਨਹੀਂ ਕਰਦੇ ਅਤੇ ਲੜਦੇ ਆ ਬਰਥਡੇ ਪਾਰਟੀਜ਼ ਦੇ ਉੱਤੇ ਬਹੁਤ ਜ਼ਿਆਦਾ ਖਲਾਰਾ ਪਾਉਂਦੇ ਆ ਘਾਹ ਨਹੀਂ ਕੱਟਦੇ ਸੋ ਇਹਦੇ ਬਾਰੇ ਕੀ ਵਿਚਾਰ ਆ ਇਹਦੇ ਵਿੱਚ ਹੀ ਸੱਚਾਈ ਵੀ ਆ ਅਤੇ ਝੂਠ ਵੀ ਆ ਮੈਂ ਕਈ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੇ ਗੰਦ ਪਾਇਆ ਹੋਇਆ ਨਾ ਘਰਾਂ ਦੇ ਵਿੱਚ ਗੰਦ ਵੀ ਪਾਇਆ ਹੋਇਆ ਪਰ ਜ਼ਿਆਦਾਤਰ ਮੈਂ ਇਹੋ ਜਿਹੇ ਸਟੂਡੈਂਟ ਨੂੰ ਵੀ ਮਿਲਿਆ ਜਿਨ੍ਹਾਂ ਦੇ ਤੁਸੀਂ ਘਰੇ ਜਾਓਗੇ ਤੁਸੀਂ ਕਹੋਗੇ ਯਾਰ ਕਿਆ ਬਾਤ ਹੈ ਨਾ ਵੀ ਸਫਾਈ ਰੱਖੀ ਹੋਈ ਆ ਅਤੇ ਸਾਰੇ ਮੁੰਡੇ ਰਹਿੰਦੇ ਆ ਸਾਡੇ ਘਰੇ ਆ ਜਾਓ ਸਾਡੇ ਘਰੇ ਤੁਹਾਨੂੰ ਹਮੇਸ਼ਾ ਸਫਾਈ ਮਿਲੂ ਅਤੇ ਪਰ ਕਈ 1-2 ਜਣਿਆਂ ਨੂੰ ਮੈਂ ਮਿਲਿਆ ਜਿਨ੍ਹਾਂ ਦੇ ਘਰੇ ਜਾ ਕੇ ਕਹਿੰਦੇ ਸੀਗੇ ਯਾਰ ਬਾਈ ਬਾਕੀ ਹੈ ਸੱਚ ਹੈ ਵੀ ਇਹਦੇ ਵਿੱਚ ਕੋਈ ਮੁਣਕਰ ਨਹੀਂ ਕਰਨਾ ਚਾਹੁੰਦਾ ਮੈਂ ਇਹ ਨਹੀਂ ਵੀ ਮੈਂ ਸਟੂਡੈਂਟ ਵਿਰੋਧੀ ਹਾਂ ਜਾਂ ਜੋ ਸੱਚ ਆ ਉਹ ਸੱਚ ਆ
ਤੀਜੀ ਚੀਜ਼ ਆਪਾਂ ਆਉਂਦੀ ਆ ਕਿ ਇਹ ਮਿਊਜ਼ਿਕ ਬਹੁਤ ਲਾਊਡ ਲਾਉਂਦੇ ਸੋ ਕਿੰਨੇ ਕੁ ਸਟੂਡੈਂਟ ਤੁਹਾਡੇ ਫਰੈਂਡ ਨੇ ਜਾਂ ਕਿਤੇ ਕਿਸੇ ਦੇ ਪਾਰਟੀ ਦੇ ਗਏ ਜਾਂ ਕਿਸੇ ਘਰੇ ਵੈਸੇ ਮਿਲਣ ਗਏ ਜਾਂ ਵੀਕਐਂਡ 'ਤੇ ਕਿਤੇ ਗਏ ਜਿੱਥੇ ਤੁਹਾਨੂੰ ਇਹ ਚੀਜ਼ ਦਾ ਸਾਹਮਣਾ ਕਰਨਾ ਪਿਆ ਜਾਂ ਤੁਸੀਂ ਆਪ ਵੀ ਕੀਤੀ ਆਪਣੀ ਵੀ ਗੱਲ ਵਿੱਚ ਕਰੋ ਕਿ ਤੁਸੀਂ ਕਦੇ ਮਿਊਜ਼ਿਕ ਲਾ ਕੇ ਕਦੀ ਇੱਦਾਂ ਕੀਤਾ ਕੁਛ ਇਹੋ ਜਿਹਾ ਸਿਸਟਮ ਬਿਲਕੁਲ ਜੀ ਬਿਲਕੁਲ ਜੇ ਮੈਂ ਗੱਲ ਕਰਾਂ ਸਟੂਡੈਂਟ ਦੀ ਸਟੂਡੈਂਟ ਤਾਂ ਪਹਿਲੀ ਗੱਲ ਜੇ ਇਸ ਦੇ ਵਿੱਚ ਇਹ ਇੱਕ ਐਸਪੈਕਟ ਆ ਜਾਂਦਾ ਵੀ ਜੇ ਪੁਲਿਸ ਨੂੰ ਕੰਪਲੇਂਟ ਹੋ ਗਈ ਤਾਂ ਭਾਈ ਸਟੂਡੈਂਟ ਟੰਗਿਆ ਜਾਣਾ ਸਟੂਡੈਂਟ ਇਹ ਚੀਜ਼ਾਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਦੇ ਆ ਜਦ ਤੱਕ ਉਹ PR ਨਹੀਂ ਹੁੰਦੇ ਵੀ ਭਾਈ ਯਾਰ ਡਗੜੇ ਜਾਵਾਂਗੇ ਅਸੀਂ ਸਾਡੇ ਨਾਲ ਕੁਛ ਵੀ ਹੋ ਗਿਆ ਅਸੀਂ ਮਿਊਜ਼ਿਕ ਉੱਚੀ ਲਾ ਲਿਆ ਤਾਂ ਸਾਡੀ ਕੰਪਲੇਂਟ ਹੋ ਗਈ ਤਾਂ ਸਾਨੂੰ ਪਤਾ ਵੀ ਸਾਡੇ 'ਤੇ ਕੋਈ ਕੰਪਲੇਂਟ ਦਾ ਕੀ ਨਤੀਜਾ ਨਿਕਲਣਾ ਹੁੰਦਾ ਬਹੁਤ ਜ਼ਿਆਦਾ ਘੱਟ ਹੁੰਦਾ ਪਰ ਨੱਚਦੇ ਆ ਮੁੰਡੇ ਨਾ ਪਾਰਟੀਆਂ ਹੁੰਦੀਆਂ ਨੇ ਪਰ ਉਹਨਾਂ ਨੂੰ ਪਤਾ ਵੀ ਕਿੰਨੀ ਆਵਾਜ਼ ਰੱਖਣੀ ਹੈ ਅਤੇ ਕਿੰਨੀ ਦੇ ਵਿੱਚ ਸਾਡਾ ਮਨੋਰੰਜਨ ਹੋਣਾ ਅਤੇ ਦੂਜੇ ਨੂੰ ਤੰਗ ਵੀ ਨਹੀਂ ਕਰਨਾ ਮਤਲਬ ਇਹ ਕਿ ਸਟੂਡੈਂਟ ਇਹ ਸਭ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹ ਇਹ ਸਭ ਕਰਨਗੇ ਤਾਂ ਉਹਨਾਂ ਦੇ ਉੱਤੇ ਜਿਹੜਾ ਇੰਪੈਕਟ ਆ ਉਹ ਪੈ ਸਕਦਾ ਗੱਲਬਾਤ ਦਿਲਪ੍ਰੀਤ ਨਾਲ ਹੋਰ ਵੀ ਕਰਾਂਗੇ ਰੇਡੀਓ ਆਵਾਜ਼ ਦੇ ਉੱਪਰ ਜੁੜੇ ਹੋਏ ਹੋ ਨੰਬਰ ਹੈ 204-404-2444 ਦੇ ਉੱਪਰ ਕੋਈ ਵੀ ਸਵਾਲ ਪੁੱਛ ਸਕਦੇ ਹੋ ਪਿਆਰ ਦੇ ਸਾਜ਼ ਤੇ ਦਿਲ ਦੀਆਂ ਖੁਸ਼ੀਆਂ ਦੀ ਆਵਾਜ਼ ਰੇਡੀਓ ਆਵਾਜ਼ 96.9 FM ਰੇਡੀਓ ਆਵਾਜ਼ ਨਾਲ ਜੁੜੇ ਹੋਏ ਗੱਲਬਾਤ ਬਹੁਤ ਹੀ ਇੰਟਰਸਟਿੰਗ ਮੁੱਦੇ 'ਤੇ ਚੱਲ ਰਹੀ ਸੀ ਜਿਹੜਾ ਕਿ ਨਾ ਕੋਂਟਰੋਵਰਸੀ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਇੰਟਰਨੈਸ਼ਨਲ ਸਟੂਡੈਂਟਸ ਹਰ ਇੱਕ ਗੱਲ ਦੇ ਵਿੱਚ ਉਹਨਾਂ ਦੀ ਗੱਲ ਆ ਜਾਂਦੀ ਕਿ ਇੰਟਰਨੈਸ਼ਨਲ ਸਟੂਡੈਂਟ ਜੇ ਕੋਈ ਗੱਡੀ ਦੀ ਲੰਘੀ ਅਸੀਂ ਕਹਿੰਦੇ ਹਾਂ ਸਟੂਡੈਂਟ ਹੋਣਾ ਜੇ ਕੋਈ ਚਾਰਜਰ ਲੰਘੀ ਅਤੇ ਉਹ 'ਚ ਮਿਊਜ਼ਿਕ ਚੱਲ ਰਿਹਾ ਉਹ ਸਟੂਡੈਂਟ ਹੋਣਾ ਜੇ ਕਿਸੇ ਘਰ ਕੋਲੋਂ ਲੰਘੇ ਅਤੇ ਘਰ ਦੇ ਵਿੱਚ ਲਾਊਡ ਮਿਊਜ਼ਿਕ ਚੱਲ ਰਿਹਾ ਹੈ ਅਤੇ ਜੇ ਘਰ ਦਾ ਘਾਹ ਨਹੀਂ ਕੱਟੇ ਕਰਦੇ ਨਹੀਂ ਉਹ ਸਟੂਡੈਂਟ ਹੀ ਹੋਣਾ ਕੋਈ ਨਾ ਕੋਈ ਸੋ ਗੱਲਬਾਤ ਇੰਟਰਨੈਸ਼ਨਲ ਸਟੂਡੈਂਟ ਦੀ ਰਿਐਲਿਟੀ ਬਾਰੇ ਚੱਲ ਰਹੀ ਹੈ ਸੋ ਹਾਂ ਇਹ ਗੱਲ ਹੈ ਜ਼ਰੂਰ ਹੈ ਮੈਂ ਮੌਕਾ ਸਭ ਨੂੰ ਦੇਵਾਂਗਾ ਜੇ ਤੁਸੀਂ ਜੋ ਸੁਣ ਰਹੇ ਹੋ ਇਸ ਟਾਈਮ 'ਤੇ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ ਅਤੇ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਰੇਡੀਓ ਆਵਾਜ਼ ਦਾ ਪਲੈਟਫਾਰਮ ਤੁਹਾਡੇ ਲਈ ਖੁੱਲ੍ਹਾ ਆ ਮੇਰੇ ਨਾਲ ਕਦੇ ਵੀ ਗੱਲਬਾਤ ਕਰਕੇ ਟਾਈਮ ਸੈੱਟ ਕਰਕੇ ਰਿਕਾਰਡਿੰਗ ਵਾਸਤੇ ਆ ਸਕਦੇ ਤੁਹਾਡੀ ਆਵਾਜ਼ ਵੀ ਆਵਾਜ਼ ਦੇ ਜ਼ਰੀਏ ਮੈਂ ਲੋਕਾਂ ਤੱਕ ਲੋਕਾਂ ਦੀ ਆਵਾਜ਼ ਬਣਾਊਂਗਾ ਸੋ ਨੰਬਰ 204-404-2444 2444 ਦੇ ਉੱਪਰ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਤੁਸੀਂ ਇਸ ਮੁੱਦੇ 'ਤੇ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਰਿਗਾਰਡਲੈਸ ਤੁਸੀਂ ਹੁਣ PR ਹੋ ਰਿਗਾਰਡਲੈਸ ਤੁਸੀਂ ਕੁੜੀ ਜੋ ਕਿ ਮੁੰਡਾ ਹੋ ਹਰੇਕ ਇਨਸਾਨ ਨੂੰ ਹਰੇਕ ਬੰਦੇ ਨੂੰ ਇਸ ਪਲੈਟਫਾਰਮ 'ਤੇ ਆਪਣੀ ਆਵਾਜ਼ ਰੱਖਣ ਦਾ ਹੱਕ ਹੈ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਹੀ ਆਵਾਜ਼ ਤੁਹਾਡੇ ਤੱਕ ਪਹੁੰਚਾਈ ਜਾਵੇ ਦਿਲਪ੍ਰੀਤ ਅਗਲੀ ਗੱਲ ਆਪਾਂ ਚੱਲਦੇ ਹਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਆਪਾਂ ਕੰਮ ਦੀ ਗੱਲ ਵੀ ਕਰ ਲਈ ਤਾਂ ਔਖਾ ਮਿਲਦਾ ਹੁਣ PR ਦੀ ਗੱਲ ਆਉਂਦੀ ਸੋ ਜਦੋਂ ਤੁਸੀਂ PNP ਲਈ ਜੋਬ ਕਰਨੀ ਆ ਪਹਿਲਾਂ 20 ਘੰਟੇ ਦਾ ਕਰਦੇ ਪਏ ਹੋ ਉਹ ਕਿੰਨੀ ਕੁ ਸੌਖੀ ਮਿਲਦੀ ਹੈ ਨਾ ਕਿੰਨੀ ਕੁ ਔਖੀ ਮਿਲਦੀ ਹੈ ਜੇ PNP ਅਪਰੂਵਲ ਜਾਂ PNP ਸਪੋਰਟਿਵ ਇੰਪਲੋਇਰ ਜਿਹੜਾ ਮਿਲਣਾ ਹੈ ਮਿਨੀ ਪੈਕ ਦੇ ਸਟੂਡੈਂਟ ਨੂੰ ਬਾਹਰ ਦੇ ਗੱਲ ਬਾਅਦ 'ਚ ਕਰਾਂਗੇ ਹਾਂਜੀ ਬਿਲਕੁਲ ਮੈਂ ਦੱਸਣਾ ਚਾਹੁੰਦਾ ਜੀ ਜੇ PNP ਦੀ ਗੱਲ ਕਰੀਏ ਫੁੱਲ ਟਾਈਮ 'ਤੇ ਆ ਕੇ ਤਾਂ ਸਭ ਤੋਂ ਸੌਖਾ ਜੇ PNP ਦੇ ਵਿੱਚ ਹੈਲਪ ਇੰਪਲੋਇਰ ਕਰਦਾ ਤਾਂ ਉਹ ਵਿਨੀ ਪੈਗ ਦਾ ਹੀ ਕਰਦਾ ਜੇ ਕਿਉਂਕਿ ਸਭ ਤੋਂ ਜ਼ਿਆਦਾ ਸੌਖੇ ਰੂਲ ਵੀ ਇੱਥੇ ਦੇ ਨੇ 6 ਮਹੀਨੇ ਜੇ ਤੁਸੀਂ ਪੜ੍ਹੇ ਹੋ ਉਹਦੀ ਉਹ ਇੰਪਲੋਇਰ ਕਿੰਨਾ ਸੌਖਾ ਮਿਲ ਜਾਂਦਾ ਇੰਪਲੋਇਰ ਤਾਂ ਬਹੁਤ ਸੌਖਾ ਮਿਲ ਜਾਂਦਾ ਕਿਉਂਕਿ ਤੁਹਾਨੂੰ ਇੱਥੇ ਟਾਈਮ ਹੋ ਗਿਆ ਅਤੇ ਤੁਹਾਨੂੰ ਇੰਪਲੋਇਰ ਮਿਲ ਗਿਆ ਅਤੇ ਉਹਨਾਂ ਨੇ ਇੱਥੇ ਜ਼ਿਆਦਾਤਰ ਜਿਵੇਂ ਕਹਿ ਲਈਏ ਵੀ ਕਮਿਊਨਿਟੀ ਜਾਂ ਗੋਰੇ ਹੀ ਜ਼ਿਆਦਾ ਨੇ ਅਤੇ ਉਹ ਹਾਇਰ ਕਰਦੇ ਆ ਅਤੇ ਤੁਹਾਨੂੰ PNP ਦੇ ਵਿੱਚ ਬਹੁਤ ਜ਼ਿਆਦਾ ਸੌਖ ਹੁੰਦੀ ਆ ਅਤੇ ਕਈ ਇਹੋ ਜਿਹੇ ਇੰਸੀਡੈਂਟ ਵੀ ਦਿਲ ਵੀ ਸਾਹਮਣੇ ਆਇਆ ਕਿ 1 ਸਾਲ ਬੰਦੇ ਨੇ ਕੰਮ ਕਰ ਲਿਆ 6 ਮੰਥ ਬਾਅਦ ਉਹ ਐਲੀਜੀਬਲ ਹੈ PR ਪਾਉਣ ਵਾਸਤੇ ਨਾ PNP ਕਰਨ ਵਾਸਤੇ 6 ਮੰਥ ਜੋਬ ਕਰ ਲਈ ਪਰ ਬਾਅਦ ਚੋਂ ਇੰਪਲੋਇਰ ਕਹਿੰਦੇ ਨਹੀਂ ਜੀ ਮੈਂ ਨਹੀਂ ਕਰ ਸਕਦਾ ਇੱਕ ਈਮੇਲ ਵੀ ਉਹਨਾਂ ਨੇ ਕਰਨੀ ਹੁੰਦੀ ਨਾ ਕੰਪਲਾਇੰਸ ਪੇ ਕਰਨੀ ਨੇ ਕੁਛ ਵੀ ਕਰਨਾ ਉਹ ਜਵਾਬ ਦੇ ਦਿੰਦੇ ਕਿੰਨੇ ਕੁ ਇਹੋ ਜਿਹੇ ਇੰਸੀਡੈਂਟ ਹੋਏ ਕਿ ਜਿਹਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲੇ ਕਿ ਕਿਸੇ ਦੇ ਇੰਪਲੋਇਰ ਨੇ ਨਾ ਕਰ ਦਿੱਤੀ 6 ਮੰਥ ਕੰਮ ਕਰਾ ਕੇ ਪਹਿਲਾਂ ਕਿਹਾ ਸੀ ਕਿ PNP ਲਈ ਸਪੋਰਟ ਕਰਾਂਗੇ ਪਰ ਬਾਅਦ ਚੋਂ ਕੀਤੀ ਨਹੀਂ ਮੈਂ ਤਾਂ ਵੀਰੇ ਤੁਹਾਨੂੰ ਕਹਾਂ ਵੀ ਇਹੋ ਜਿਹਾ ਕੁਛ ਮੈਂ ਸੁਣਿਆ ਨਹੀਂ ਹੈਗਾ ਵਿਨੀਪੈਗ ਦੇ ਵਿੱਚ ਤਾਂ ਬਿਲਕੁਲ ਨਹੀਂ ਸੁਣਿਆ ਬਾਹਰ 1-2 ਕੇਸ ਹੋਏ ਆ ਵਿਨੀਪੈਗ ਤੋਂ ਜਿਹੜੇ ਮੈਂ ਸੁਣਿਆ ਵੀ ਸਾਰਾ ਪੈਸੇ ਪੂਸੇ ਲੈ ਕੇ ਕਹਿ ਦਿੰਦੇ ਆ ਵੀ ਅਸੀਂ ਨਹੀਂ ਕਰਨਾ ਇੱਥੇ ਤਾਂ ਜੇ ਉਹਨਾਂ ਨੇ ਕਮਿਟਮੈਂਟ ਕੀਤੀ ਆ ਜ਼ਿਆਦਾਤਰ ਤੁਹਾਨੂੰ ਜੇ PNP ਦੇ ਵਿੱਚ ਹੈਲਪ ਕਰਨ ਨੂੰ ਕਿਹਾ ਤਾਂ ਉਹ ਬਿਲਕੁਲ ਕਰਦੇ ਆ ਅਤੇ ਇਹ ਮੈਂ ਕਹਿੰਦਾ ਵੀ ਵਿਨੀਪੈਗ ਦਾ ਪਲੱਸ ਪੁਆਇੰਟ ਆ ਸਟੂਡੈਂਟ ਦੇ ਲਈ ਸੋ ਮਤਲਬ ਤੁਹਾਡੀ ਜਿਹੜੇ ਹੁਣ ਕੈਨੇਡਾ ਆਏ ਨਾ ਜਿੱਥੇ ਤੁਹਾਡੀ ਉਹਨਾਂ ਤੁਹਾਡੀ ਹੈਲਪ ਕਰਨਗੇ ਨਾ ਕੀਤੀ ਹੈ ਹਾਂਜੀ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਆ ਅਤੇ ਉਹ ਕਹਿੰਦੇ ਵੀ ਤੁਹਾਡੀ ਜੇ ਵੀ ਤੁਹਾਨੂੰ ਲੋੜ ਆ ਅਸੀਂ ਕਰਕੇ ਦੇਵਾਂਗੇ ਸਪੋਰਟਿਵ ਨੇ ਪੂਰੀ ਹਾਂਜੀ ਪੂਰੇ ਸਪੋਰਟਿਵ ਸੋ ਗੱਲਬਾਤ ਇੰਟਰਨੈਸ਼ਨਲ ਸਟੂਡੈਂਟ ਦੀ ਲਾਈਫ ਬਾਰੇ ਚੱਲ ਰਹੀ ਨੇ ਕੀ ਔਂਕੜਾ ਆਉਂਦੀਆਂ ਨੇ ਕੀ ਪ੍ਰੋਬਲਮਸ ਆਉਂਦੀਆਂ ਨੇ ਕਿਵੇਂ ਕਿਵੇਂ ਉਹਨਾਂ ਨੇ ਲਾਈਫ ਜੀਣੀ ਹੈ ਸੋ ਸਾਰੀ ਰਿਐਲਿਟੀ ਤੁਹਾਡੇ ਸਾਹਮਣੇ ਆ
ਸੋ ਜੇ ਤੁਸੀਂ ਹੁਣ ਚਾਰਜਰ ਵੇਖੋ ਨਾ ਤੇ ਚਾਰਜਰ ਇਕੱਲੇ ਸਟੂਡੈਂਟ ਦੀ ਨਹੀਂ ਕਿਸੇ ਹੋਰ ਦੀ ਵੀ ਹੋ ਸਕਦੀ ਹੈ ਸੋ ਨੋਰਮਲੀ ਆਪਾਂ ਸਟਿਗਮੈਟਾਈਜ਼ ਨਾ ਕਰੀਏ ਤੇ ਜਿਹੜਾ ਵਿਵਾਦਿਤ ਗੱਲ ਚੱਲ ਰਹੀ ਸੀ ਮੇਪਲ ਦੇ ਵਿੱਚ ਜਿਹੜੀ ਆਪਾਂ ਰੇਡੀਓ ਆਵਾਜ਼ ਨੇ ਬਹੁਤ ਮੁੱਦੇ ਚੁੱਕਿਆ ਸੀ ਅਸੀਂ ਵੀ ਬਹੁਤ ਬੋਲਦੇ ਹਾਂ ਪਰ ਉਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਅਤੇ ਪਰਮਾਨੈਂਟ ਰੈਜੀਡੈਂਟ ਦਾ ਇਸ਼ੂ ਨਹੀਂ ਬਣਾਇਆ ਸੀ ਨਾ ਹੀ ਉਹ ਇਸ਼ੂ ਆ ਇਸ਼ੂ ਆ ਇੱਕ ਹੁੱਲੜਬਾਜ ਇਨਸਾਨ ਦੇ ਵਿੱਚ ਅਤੇ ਇੱਕ ਸੂਝਵਾਨ ਵਿਅਕਤੀ ਦੇ ਵਿੱਚ ਇੱਕ ਫੈਮਿਲੀ ਮੈਨ ਦੇ ਵਿੱਚ ਅਤੇ ਇੱਕ ਛੜੇ ਛਾਂਟ ਮੁੰਡੇ ਦੇ ਵਿੱਚ ਇਹ ਜਿਹੜਾ ਰੌਲਾ ਹੈ ਇਹਨੂੰ ਆਪਾਂ ਇੰਟਰਨੈਸ਼ਨਲ ਅਤੇ ਰੈਜੀਡੈਂਟ ਦਾ ਇਸ਼ੂ ਜੇ ਨਾ ਬਣਾਵਾਂਗੇ ਤਾਂ ਇਹਦਾ ਹੱਲ ਕੱਢ ਸਕਦੇ ਹਾਂ ਸੋ ਇੱਟ ਇਜ਼ ਇਸ਼ੂ ਬਿਟਵੀਨ ਉਹ ਮੁੰਡੇ ਜਿਹੜੇ ਉਹ ਕੁੜੀਆਂ ਜਾਂ ਮੁੰਡੇ ਇਕੱਲੇ ਕੁੜੀਆਂ ਵੀ ਕਰਦੀਆਂ ਨੇ ਮੈਂ ਬਹੁਤ ਸਾਰੀਆਂ ਕੁੜੀਆਂ ਮੇਬਲ 'ਚ ਵੇਖੀਆਂ ਨੇ ਕਾਰ ਦੇ ਚੀਜ਼ਾਂ ਖੁੱਲ੍ਹੇ ਨੇ ਕ੍ਰਾਈਸਲਰ 300 ਆਮ ਘੁੰਮਦੀਆਂ ਵੇਖੀਆਂ ਨੇ ਅਤੇ ਉਹਦੇ ਵਿੱਚ ਵੀ ਗਾਣੇ ਚੱਲ ਰਹੇ ਹੁੰਦੇ ਨੇ ਜ਼ਰੂਰੀ ਨਹੀਂ ਹੈ ਕਿ ਉਹ ਇੰਟਰਨੈਸ਼ਨਲ ਸਟੂਡੈਂਟ ਹੋਣ ਸੋ ਉਹ ਹੋ ਵੀ ਸਕਦੇ ਨੇ ਮੈਂ ਇਹ ਵੀ ਇਨਕਾਰ ਨਹੀਂ ਕਰਦਾ ਸੋ ਗੱਲ ਇਹ ਹੈ ਕਿ ਇੱਟ ਇਜ਼ ਆ ਇਸ਼ੂ ਬਿਟਵੀਨ ਇੱਕ ਜਿਹੜਾ ਸਿਆਣਾ ਬੰਦਾ ਆ ਉਹਦੇ ਵਿੱਚ ਇੱਕ ਹੁੱਲੜਬਾਜ਼ ਵਿਅਕਤੀ ਦੇ ਵਿੱਚ ਇਹ ਰੌਲਾ ਹਰ ਥਾਂ ਹੀ ਹੈ ਮੁੱਢ ਕਦੀਮ ਤੋਂ ਆਏ ਇੰਡੀਆ ਦੇ ਵਿੱਚ ਵੀ ਹੈ ਇਹ ਬ੍ਰੈਮਟਨ 'ਚ ਵੀ ਹੈ ਇਹ ਰਹੂਗਾ ਵੀ ਜਦੋਂ ਜਦੋਂ ਜਵਾਨੀ ਚੜ੍ਹਦੀ ਆ ਨਾ ਅਤੇ ਇਹ ਕੰਡ ਲੋਕਾਂ ਨੂੰ ਲੜਦੀ ਹੈ ਅਤੇ ਕੁਝ ਸਮਾਂ ਪਾ ਕੇ ਜਿਹੜੀ ਕੰਡ ਇਹ ਝੜ ਵੀ ਜਾਂਦੀ ਹੈ ਹੌਲੀ ਹੌਲੀ ਇਨਸਾਨ ਠੀਕ ਵੀ ਹੋ ਜਾਂਦੇ ਆ ਪਰ ਦਿਲਪ੍ਰੀਤ ਨੇ ਇੱਕ ਬੜੀ ਵਧੀਆ ਗੱਲ ਕਹੀ ਕਿ ਜੇ ਇੰਟਰਨੈਸ਼ਨਲ ਸਟੂਡੈਂਟ ਇਹੋ ਜਿਹੇ ਕੰਮ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਕਿ ਜੇ ਕੰਪਲੇਂਟ ਹੋ ਗਈ ਤਾਂ ਸਾਡੀ ਪੀ ਆਰ ਦੇ ਵਿੱਚ ਪ੍ਰੋਬਲਮ ਆਊਗੀ ਸੋ ਦਿਲਪ੍ਰੀਤ ਜੀ ਕੁਛ ਹੋਰ ਕਹਿਣਾ ਚਾਹੋਗੇ ਤਾਂ ਕੋਈ ਐਡਵਾਈਸ ਜਿਹੜੇ ਨਵੇਂ ਲੋਕ ਸਟੂਡੈਂਟ ਆਉਣਗੇ ਜਾਂ ਆ ਰਹੇ ਨੇ ਜਾਂ ਆਏ ਨੇ ਬਿਲਕੁਲ ਜੀ ਜਿਹੜੇ ਵੀ ਸੁਣਦੇ ਆ ਜਾਂ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੇ ਆਉਣਾ ਇੰਡੀਆ ਤੋਂ ਆਉਣਾ ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਣੇ ਜਵਾਕਾਂ ਨੂੰ ਇਹ ਦੱਸੋ ਵੀ ਵਿਨੀਪੈਗ ਹੀ ਵਧੀਆ ਇਸ ਟਾਈਮ ਤੁਹਾਡੇ ਲਈ ਕਿਉਂਕਿ ਮੈਂ ਦੇਖਿਆ ਸਰੀ ਟੋਰਾਂਟੋ ਤੋਂ ਵਿਚਾਰੇ ਆ ਰਹੇ ਆ ਅਤੇ ਉਹਨਾਂ ਨੂੰ ਹੁਣ ਜੋਬ ਦੇ ਵਿੱਚ ਪ੍ਰੋਬਲਮ ਆ ਰਹੀ ਆ ਉਹਨਾਂ ਕੋਲ ਐਕਸਪੀਰੀਅੰਸ ਨਹੀਂ ਇੰਡਸਟਰੀ ਰਿਲੇਟਡ ਹਾਂਜੀ ਅਤੇ ਉਹਨਾਂ ਨੂੰ ਬਹੁਤ ਔਖਿਆਈ ਹੋ ਰਹੀ ਹੈ ਅਤੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਦੇ ਵਧੀਆ ਫਿਊਚਰ ਹੋਵੇ ਤਾਂ ਉਹਨਾਂ ਨੂੰ ਇਹ ਗਾਈਡ ਕਰੋ ਵੀ ਵਿਨੀਪੈਗ ਦੇ ਵਿੱਚ ਆਓ ਸਭ ਤੋਂ ਵਧੀਆ ਇਹ ਪ੍ਰੋਵਿੰਸਾ ਪੈਸਾ ਵੀ ਬਚੂ ਤੁਹਾਡਾ ਟਾਈਮ ਵੀ ਬਚੂ ਅਤੇ ਤੁਸੀਂ ਈਜ਼ਲੀ ਪੀ ਆਰ ਵੀ ਹੋ ਸਕਦੇ ਹੋ ਬਹੁਤ ਬਹੁਤ ਸ਼ੁਕਰੀਆ ਦਿਲਪ੍ਰੀਤ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੋਂ ਗੱਲਬਾਤ ਤੁਹਾਡੇ ਨਾਲ ਕਰਾਂਗੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਾਡੀ ਤੁਹਾਡੀ ਸਭ ਦੀ ਸਾਂਝੀ ਆਵਾਜ਼ ਰੇਡੀਓ ਆਵਾਜ਼ 96.9 FM